जस पंजाबी देखते हुए सारे दर्शकों मेरे वालों प्यार भरी सत श्री अकाल स्वागत प्रोग्राम अज का मुद्दा दे विच मैं तुहाडी होस्ट आशमिता सारियां नूं इस स्पैशल प्रोग्राम दे विच स्वागत करदे हां। एज यू कैन सी एक बारी फिर साडी टीम न्यूयॉर्क तो निकल के रोड ट्रिप ते आई है। वी आर विजिटिंग अदर कम्यूनिटीज़ अदर लोकेशनस ताकि यूनाइटेड स्टेट्स दे वक वक जो मुद्दे हन तुहाडे तक पहुँचाइए। एक खासियत मैं कहांगी जो साडी इस मुल्क दे विच या अब्रॉड वसदी हुई कम्यूनिटी की हैगी जिथे भी रेंदे हो पंजाब का दर्द दिल विच रखते हैं तो वो उत्ते काम करते हैं। अज मैं एक यहोजी संस्था के नाल तुहाडी इंट्रोडक्शन कराना चाहती हाँ जो ना कि सिर्फ पंजाब की रखवाली कर रही है अज की जनरेशन लई आने वाली जनरेशनज लई बट एक यहोजा मैसेज अगे लैके आ रही है जो मैं कहांगी सारयां लई सब तो वड्डी प्रायोरिटी होनी चाहिए। मैनू पता एक यंग इंडिविजुअल होने के नाते साडे लई मेरी जनरेशन लई ए सब तो वड्डी प्रायोरिटी है। ऑफकोर्स मैं गल कर रही हाँ इनवायरमेंट की वातावरण की। कुछ दिन पहले तुहाडे नाल एक बहुत ही मैं कहांगी कंसर्निंग मुद्दा असी लैके आए थे कि किस तरह पूरी दुनिया दे विच एक्सट्रीम वैदर रिलेटिड इवेंट्स किस तरह की डिस्ट्रक्शन लैके आ रहे हैं। ये हुण कोई गरीब मुल्का तक नहीं गल रह गई, यूरोप दे विच यूएसए दे विच दुनिया दे वड्डे वड्डे सब तो अमीर मुल्कां नूं भी हुण इनवायरमेंटल इशूज़ का सामना करना पै रहा है। सो जिथे इनवायरमेंट की गल आती है साडे लई एक सिख होने के नाते इनवायरमेंट ते जो सिखी का रिलेशन है वह किन्ना डूंगा है उहदी अज गल करांगे। साडे गुरुआं ने सानू दस्या पवन गुरु पानी पिता माता धरत महत बट की उहदे ते असी अज एक्ट कर रहे हां, अगर नहीं कर रहे की सानू करना चाहिए इहदे बारे अज गल करांगे। सो प्लीज़ जॉइन मी इन वेलकमिंग संस्था का नाम हैगा ईको सिख ते उहनां दे फाउंडर ते ग्लोबल प्रेजिडेंट साडे नाल अज जुड़े हन इस संस्था के काम बारे सानू दसण लई। प्लीज़ जॉइन मी इन वेलकमिंग डॉक्टर राजवंत सिंह। डॉक्टर राजवंत जी तुहाडा प्रोग्राम दे विच स्वागत, सत श्री अकाल। सत श्री अकाल जी, बहुत बहुत धन्यवाद तुहाडा। थैंक यू डॉक्टर राजवंत जी, तुसी सानू इत्थे सद्या, थैंक यू फॉर इनवाइटिंग अस। डॉक्टर साहब, कोई भी इंडिविजुअल एक संस्था तो वड्डा नहीं हुंदा, संस्था वड्डी हुंदी है, संस्था का कम वड्डा हुंदा है। अज असी ईको सिख की गल करन जा रहे हैं। एक कम भावें 12 साल पहले ऑफिशियली शुरू होया है बट ईको सिख की शुरुआत उस तो बहुत पहले हो चुकी सी। सानू ये दसो कि ये जो संस्था काम कर रही है इहदी शुरुआत कदों हुई ते किस तरह हुई? बेसिकली जी 2009 दे विच ये ऑर्गेनाइजेशन लॉन्च हुई ते बिकॉज़ उस वेले जिहड़ा एक यूनाइटेड नेशनस वल्लों एक ग्लोबल समिट ऑर्गनाइज़ होया सी 2009 दे विच कोपनहेगन दे विच ते जिहदे विच सारे देशां दे जिहड़े लीडर सीगे ओह गए सी। ओबामा भी गया सी, मनमोहन सिंह हुणी भी आए सी, चाइना दा प्रेजिडेंट भी आया सी ते मेजर उत्थे अग्रीमेंट होना सी इंडिया चाइना ते यूनाइटेड स्टेट्स बिकॉज़ ये तीन देश ने इस वेले सब तो ज़्यादा जिन्ना करके पोल्यूशन ते ग्लोबल वार्मिंग दा जिहड़ा तापमान वध रिहा है। पर ये तिन्हां दा आपस विच नहीं अग्रीमेंट होया तो वह कलैप्स हो गया, सारा समिट फेल हो गया। तो जिहड़ा बान की मून सी सैकटरी जनरल यूनाइटेड नेशनस ने फिर सारे धर्मां नूं कॉल दित्ती कि धर्म की रोल अदा कर सकते हैं बिकॉज रिलीजनस आर द ओल्डस्ट ऑर्गेनाइजेशनस इन दिस प्लैनेट। सो इस करके उन्होंने कहा भी धर्म के नाँ के उत्ते लोग ज़्यादा काम करे तो सिंसैरिटी करे, पॉलिटिशियंस की गल लिमिटेड होंगी है तो दे लुक फॉर देर ओन इंट्रस्ट बिफोर दे लुक फॉर द अदर इंट्रस्ट। सो इस करके उन्होंने जो कॉल दिती तो सानू कॉन्टैक्ट किया गया भी सिखा वालों तुम की कर सकते हो। सो असी फिर ये ऑर्गनाइजेशन की नींह रखी तो असी प्लैन बनाया भी ईको सिख जथेबंदी बना के असी सारे कौम लामबंद करके इनवायरमेंटल इशूज दे क्लाइमेट चेंज दे मुद्दे ते काम करने लई अगे मैंने प्रेरित करांगे। ते नाल जिहड़ा सब तो मेन पॉइंट ये है कि सिख धर्म वैसे ही बड़ा घट नोन है, लोगों नहीं पता कौन ने सिख, सिख धर्म भी कोई वक्रा धर्म है। सो उदे विच जिहड़ी छुपी हुई गुरु नानक देव जी महाराज की फिलोसफी जिन्हों तुसी इंट्रोडक्शन दे विच भी दस्या है पवन गुरु पाणी पिता, उहदे बारे भी लोगों नहीं पता
इंटरनेशनल प्लेटफॉर्म्स दे विच किसी नूं भी नहीं पता. सो दैट्स वन ऑफ द एजेंडा कि असी इस राही एक तो अपनी फिलोसफी अपने धर्म के जिहड़े दिते हुए असूलों नूं दुनिया तक इंटरनेशनल प्लेटफॉर्म तक पहुँचा रहे हैं. दूजा असी कम्यूनिटी बेस्ड प्रोजेक्ट्स कर रहे हैं जिहदे नाल पंजाब नूं भी फायदा होवे. पंजाब दा जिहड़ा इस वेले जिहड़ा सारा जिहड़ा एनवायरमेंटल डिग्रेडेशन इन्नी ज़्यादा हो रही है कि वी आर फेसिंग ए डिजास्टर. सो उहनूं किद्दां ਠੀਕ ਕੀਤਾ ਜਾਵੇ ਇਹ ਸਾਰੇ ਕੰਮ ਅਸੀਂ ਇੱਕੋ ਸਾਖੇ ਵੱਲੋਂ ਕਰ ਰਹੇ ਹਾਂ. ਡਾਕਟਰ ਰਾਜਵਨ ਜੀ, ਆਫਕੋਰਸ ਇਸ ਸੰਸਥਾ ਦੀ ਇਨੈਗਰੇਸ਼ਨ 2009 ਦੇ ਵਿੱਚ ਹੋਈ. ਇਨ 12 ਸਾਲਾਂ ਦੇ ਵਿੱਚ ਕੀ ਵੱਡੇ ਹਾਈਲਾਈਟਸ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ? ਆਈ ਵਾਂਟ ਟੂ ਕਮ ਟੂ ਰੀਸੈਂਟਲੀ ਕੀ ਹੋ ਰਿਹਾ, ਬਟ ਓਵਰ ਦ ਲਾਸਟ 12 ਈਅਰਸ ਕੀ ਮਾਈਲਸਟੋਨਸ ਹਿੱਟ ਹੋਏ ਇਸ ਆਰਗਨਾਈਜੇਸ਼ਨ ਵੱਲੋਂ? इट्स अ वेरी गुड क्वेश्चन जी. 2009 जो असी लॉन्च किया तो आई मस्ट टैल यू कि दैट वॉज वन टाइम जिहड़ा कि जदों कि असी सारे जिहड़े साडे सिरकड परसनैलिटीज़ ने सिखां दियां सिरमौर ऑर्गनाइजेशनस एज वैल एज इंडिविजुअल्स वी ब्रॉट देम ऑल टुगैदर इन वन प्लेटफॉर्म. इस जिहड़ी लॉन्च की मीटिंग दे विच मनोहर सिंह गिल जिहड़े कि सेंट्रल मिनिस्टर सीगे मनमोहन सिंह की गवर्नमेंट दे विच ओह आए, Justice Kuldeep Singh, who was termed as a green judge because he was the head of the Supreme Court, they one green laws bahut pass kite pehli baar in the Indian history de vich. So Kuldeep Singh was the presiding. ਅਤੇ ਇਸ ਤੋਂ ਇਲਾਵਾ ਐਸ ਜੀ ਪੀ ਸੀ ਵਾਜ਼ ਦੇਅਰ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਜ਼ ਦੇਅਰ. ਬੋਥ ਆਰਗਨਾਈਜੇਸ਼ਨਸ ਡੋਂਟ ਸਿੱਟ ਟੁਗੈਦਰ ਬਟ ਦੇ ਆਲ ਕੇਮ ਟੁਗੈਦਰ. ਐਂਡ ਉਸ ਵੇਲੇ ਸਰਨਾ ਸਾਹਿਬ ਪ੍ਰਧਾਨ ਸੀਗੇ, ਇੱਧਰ ਅਵਤਾਰ ਸਿੰਘ ਮੱਕੜ ਸੀਗੇ, ਅਤੇ ਆਪਸ ਵਿੱਚ ਲੜਾਈ ਸੀ ਪਰ ਦੇ ਕੇਮ ਫੋਰ ਦਿਸ. ਦੈਨ ਬਾਬਾ ਸੇਵਾ ਸਿੰਘ ਵਾਜ਼ ਦੇਅਰ ਐਂਡ ਬਾਬਾ ਸੀਚੇਵਾਲ ਜੀ ਵਾਜ਼ ਦੇਅਰ ਐਂਡ ਪ੍ਰੋਫੈਸਰ ਮਨਜੀਤ ਸਿੰਘ ਜੀ ਵਾਜ਼ ਦੇਅਰ. ਸੋ ਆਪਣੇ ਫੁਲਕਾ ਸਾਹਿਬ ਵਾਜ਼ ਦੇਅਰ, ਮੈਨੇ ਯੂ ਨੇਮ ਇਟ ਵੀ ਹੈਡ ਦਮ ਬਿਕੋਜ਼ ਵੀ ਵਾਂਟਡ ਟੂ ਮੇਕ ਸ਼ੋਰ ਕਿ ਅਸੀਂ ਸਾਰੇ ਸਿੱਖ ਜਗਤ ਵੱਲੋਂ ਇੱਕ ਕਮਿਟਮੈਂਟ ਲੈ ਰਹੇ ਹਾਂ ਕਿ ਅਸੀਂ ਕੁਛ ਕਰਨਾ. ਸੋ ਉਹਦੀ ਜਿਹੜੀ ਪਹਿਲੀ ਸ਼ੁਰੂਆਤ ਅਸੀਂ ਇਹ ਕੀਤੀ ਕਿ ਅਸੀਂ ਸਿੱਖ ਵਾਤਾਵਰਨ ਦਿਵਸ ਮਨਾਉਣ ਦਾ ਪਲਾਨ ਬਣਾਇਆ ਜੀ. ਬਿਕੋਜ਼ ਜਿਹੜਾ ਸਾਡਾ ਪਲਾਨ ਸੀਗਾ ਵੀ ਹਾਊ ਡੂ ਯੂ ਕਨਵਰਟ ਏ ਰਿਲੀਜੀਅਸ ਸੈਲੀਬ੍ਰੇਸ਼ਨ, ਇੱਕ ਧਾਰਮਿਕ ਜਸ਼ਨ ਨੂੰ ਤੁਸੀਂ ਕਿਸ ਤਰ੍ਹਾਂ ਇਨਵਾਇਰਮੈਂਟ ਲਈ, ਵਾਤਾਵਰਨ ਨੂੰ ਸੰਭਾਲਣ ਲਈ, ਧਰਤੀ ਨੂੰ ਬਚਾਉਣ ਲਈ ਕਿਸ ਤਰ੍ਹਾਂ ਉਹਨੂੰ ਕਨਵਰਟ ਕਰ ਸਕਦੇ ਹੋ. ਸੋ ਅਸੀਂ ਇੱਕ ਦਿਨ ਇੱਦਾਂ ਦਾ ਚੁਣਨਾ ਚਾਹੁੰਦੇ ਸੀਗੇ ਜਿਹਦੇ ਨਾਲ ਲੋਕ ਮੋਟੀਵੇਟ ਹੋਣ. ਓਕੇ. ਸੋ ਅਸੀਂ ਜਦੋਂ ਨਿਗਾਹ ਮਾਰੀ ਵੀ ਸਾਡੇ ਇਤਿਹਾਸ ਦੇ ਵਿੱਚ, ਸਾਡੀ ਇੰਟਾਇਰ ਹਿਸਟਰੀ ਦੇ ਵਿੱਚ ਕੌਣ ਅਜਿਹਾ ਫਿਗਰ ਹੈਗਾ ਜਿਹਨੂੰ ਐਜ਼ ਏ ਆਈਕੋਨ ਅਸੀਂ ਪੇਸ਼ ਕਰ ਸਕਦੇ ਹਾਂ. ਹਾਂਜੀ. ਸੋ ਵੀ ਲੁੱਕਡ ਐਟ ਗੁਰੂ ਹਰ ਰਾਏ ਜੀ, ਅਤੇ ਵੀ ਹੀ ਵਾਜ਼ ਨੇਚਰ ਲਵਰ, ਹੀ ਵਾਜ਼ ਸੈਂਸਿਟਿਵ ਟੂਵਰਡਸ ਨੇਚਰ. ਉਹਨਾਂ ਦੇ ਮਨ ਦੇ ਵਿੱਚ ਹਮੇਸ਼ਾ ਕੁਦਰਤ ਨੂੰ ਸੰਭਾਲਣ ਦਾ ਇੱਕ ਉਪਦੇਸ਼ ਉਹ ਦਿੰਦੇ ਸੀ ਸਿੱਖਾਂ ਨੂੰ. ਉਹ ਜਿਹੜੀ ਸਾਖੀ ਵੀ ਹੈ ਵੀ ਉਹਨਾਂ ਦੇ ਚੋਲੇ ਨਾਲ ਇੱਕ ਫੁੱਲ ਟੁੱਟ ਗਿਆ ਅਤੇ ਉਹਨਾਂ ਨੂੰ ਕਾਫੀ ਇਸ ਗੱਲ ਦਾ ਦੁੱਖ ਹੋਇਆ. ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਿਹਾ ਵੀ ਆਪਣਾ ਚੋਲਾ ਸੰਭਾਲ ਕੇ ਚੱਲੋ, ਭਾਵ ਲੈ ਇਸ ਤਰ੍ਹਾਂ ਦਾ ਜੀਵਨ ਬਸਰ ਕਰੋ ਵੀ ਜਿਹਦੇ ਨਾਲ ਤੁਸੀਂ ਆਲੇ ਦੁਆਲੇ ਨੂੰ ਨੁਕਸਾਨ ਘੱਟ ਤੋਂ ਘੱਟ ਪਹੁੰਚਾਉਂਦੇ ਹੋ. ਉਹ ਮੈਸੇਜ ਉਹਨਾਂ ਨੇ ਆਪਣੇ ਮਨ 'ਚ ਵਸਾ ਕੇ ਹਮੇਸ਼ਾ ਸਾਰੀ ਉਮਰ ਇਹੀ ਮੈਸੇਜ ਦਿੱਤਾ. 9 ਲੱਖਾਂ ਬਾਗ ਬਣਾਇਆ. ਸੋ ਅਸੀਂ ਉਹਨਾਂ ਦਾ ਜਿਹੜਾ ਗੁਰਗੱਦੀ ਦਿਵਸ ਹੈ 14 ਮਾਰਚ, ਅਸੀਂ ਵਾਤਾਵਰਨ ਦਿਵਸ ਦੇ ਤੌਰ ਦੇ ਉੱਤੇ, ਸਿੱਖ ਵਾਤਾਵਰਨ ਦਿਵਸ ਦੇ ਤੌਰ 'ਤੇ 2010 ਦੇ ਵਿੱਚ ਮਨਾਉਣਾ ਸ਼ੁਰੂ ਕੀਤਾ. ਅਸੀਂ ਐਸ ਜੀ ਪੀ ਸੀ ਨੂੰ ਕਿਹਾ ਕਿ ਤੁਸੀਂ ਜਦੋਂ 14 ਮਾਰਚ ਹੈ, ਕੈਨ ਯੂ ਹੈਵ ਜਿੰਨੇ ਸਾਰੇ ਰਾਗੀ ਨੇ ਸਾਰੇ ਦਿਨ ਦਾ ਜਿਹੜਾ ਸਾਰਾ ਪ੍ਰੋਗਰਾਮ ਹੈ, ਕਥਾ ਵੀ ਅਤੇ ਕੀਰਤਨ ਵੀ ਦਰਬਾਰ ਸਾਹਿਬ ਤੋਂ ਨੇਚਰ ਦੇ ਥੀਮ 'ਤੇ ਹੋਵੇ? ਅਤੇ ਸਾਨੂੰ ਗੱਲ ਦੀ ਬੜੀ ਇਸ ਗੱਲ ਦੀ ਖੁਸ਼ੀ ਹੈ ਕਿ ਐਸ ਜੀ ਪੀ ਸੀ ਨੇ ਉਹ ਕੀਤਾ. ਉਹ ਪਹਿਲੀ ਵਾਰ ਨੇਚਰ ਦਾ ਜਿਹੜਾ ਕੋਨਸੈਪਟ ਸੀ, ਇਨਵਾਇਰਮੈਂਟ ਦਾ ਕੋਨਸੈਪਟ ਸੀ, ਸੈਂਟਰ ਸਟੇਜ ਸਾਡੇ ਹਰਿਮੰਦਰ ਸਾਹਿਬ ਤੋਂ ਉਹ ਬ੍ਰੌਡਕਾਸਟ ਹੋਇਆ. ਸੋ ਅਸੀਂ ਫਿਰ ਇਹ ਦਿਨ ਮਨਾਉਣਾ ਸ਼ੁਰੂ ਕੀਤਾ. ਅਤੇ ਪਹਿਲੇ ਸਾਲ ਵੀ ਹੈਡ 700 ਸਕੂਲ ਕਾਲਜਿਸ ਨੇ ਸਿੱਖ ਵਾਤਾਵਰਨ ਦਿਵਸ ਸਾਡੇ ਨਾਲ ਮਿਲਾਇਆ, ਅਤੇ ਜਿਹਦੇ ਵਿੱਚ ਅਸੀਂ ਦੱਸਦੇ ਹਾਂ ਕਿ ਕਿਹੜੇ ਤਰੀਕਿਆਂ ਦੇ ਨਾਲ ਲੋਕ ਵਾਤਾਵਰਨ ਦਿਵਸ ਮਨਾ ਸਕਦੇ ਹੋ. ਅਤੇ ਦਿਸ ਈਅਰ ਵੀ ਹੈਡ, ਔਰ ਲਾਸਟ ਈਅਰ ਐਕਚੁਲੀ, ਵੀ 4500 ਗੁਰਦੁਆਰੇ, ਕਾਲਜਿਸ, ਸਕੂਲਸ ਜਿਨ੍ਹਾਂ ਨੇ ਇਹ ਸਿੱਖ ਵਾਤਾਵਰਨ ਦਿਵਸ ਮਨਾਇਆ. ਡਾਕਟਰ ਰਾਜਵਨ ਜੀ, ਤੁਸੀਂ ਹਰਿਮੰਦਰ ਸਾਹਿਬ ਦੀ ਗੱਲ ਕੀਤੀ, ਇੱਕ ਹੋਰ ਬਹੁਤ ਮੈਂ ਕਹਾਂਗੀ ਅਪਰੀਸ਼ੀਏਬਲ ਇਨੀਸ਼ੀਏਟਿਵ ਹਰਿਮੰਦਰ ਸਾਹਿਬ ਦੇ ਨਾਲ ਜੁੜਿਆ ਹੋਇਆ ਈਕੋ ਸਿਕਸ ਦੇ ਕ੍ਰੈਡਿਟ ਦੇ ਵਿੱਚ ਆਉਂਦਾ. ਮੈਂ ਉਹਦੇ ਬਾਰੇ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਕਰਨਾ ਚਾਹੁੰਦੀ ਹਾਂ. ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ, ਤੁਸੀਂ ਕਿੱਥੇ ਨਾ ਜਾਓ, ਗੱਲ ਇਸੇ ਤਰ੍ਹਾਂ ਜਾਰੀ ਰਹੇਗੀ ਬ੍ਰੇਕ ਤੋਂ ਇਸ ਬਾਅਦ.
ਬ੍ਰੇਕ ਤੋਂ ਬਾਅਦ ਸਾਰੇ ਦਾ ਸਵਾਗਤ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਪਹੁੰਚਿਆ ਮੈਰੀਲੈਂਡ ਦੇ ਵਿੱਚ ਜਿੱਥੇ ਸੰਸਥਾ ਈਕੋ6 ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਈਕੋ6 ਜੋ ਕਿ ਨਾ ਕਿ ਸਿਰਫ ਸਾਡੀ ਇਨਵਾਇਰਮੈਂਟ ਨੂੰ ਬਚਾਉਣ ਦਾ ਕੰਮ ਕਰ ਰਿਹਾ ਬਟ ਖਾਸ ਕਰ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਐਗਰੀਕਲਚਰਲ ਕ੍ਰਾਈਸਿਸ ਦੀ ਗੱਲ ਆਉਂਦੀ ਹੈ ਉਹਦੇ 'ਤੇ ਕੰਮ ਕਰ ਰਿਹਾ ਹੈ ਅਤੇ ਸਾਡੇ ਨਾਲ ਜੁੜੇ ਹਨ ਈਕੋ6 ਦੇ ਫਾਊਂਡਰ ਅਤੇ ਗਲੋਬਲ ਪ੍ਰੈਜ਼ੀਡੈਂਟ ਡਾਕਟਰ ਰਾਜਵੰਤ ਜੀ ਡਾਕਟਰ ਸਾਹਿਬ ਇੱਕ ਵਾਰੀ ਫਿਰ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ ਡਾਕਟਰ ਰਾਜਵੰਤ ਜੀ ਤੁਸੀਂ ਬ੍ਰੇਕ ਤੋਂ ਪਹਿਲੇ ਸਾਨੂੰ ਇਸ ਸੰਸਥਾ ਦੀ ਸ਼ੁਰੂਆਤ ਬਾਰੇ ਦੱਸ ਰਹੇ ਸੀ ਇੱਕ ਬਹੁਤ ਇੰਪੋਰਟੈਂਟ ਦਿਵਸ ਤੁਸੀਂ ਜੋੜਿਆ ਈਕੋ6 ਦੇ ਨਾਲ 14 ਮਾਰਚ ਦਾ ਦਿਨ ਇਨਵਾਇਰਮੈਂਟ ਡੇ ਦੇ ਤੌਰ 'ਤੇ ਸਿੱਖਾਂ ਦੇ ਵਿੱਚ ਸੈਲੀਬ੍ਰੇਟ ਹੁੰਦਾ ਸਕੂਲਾਂ ਦੇ ਵਿੱਚ ਸਾਡੇ ਹਰਿਮੰਦਰ ਸਾਹਿਬ ਦੇ ਵਿੱਚ ਮਨਾਇਆ ਜਾਂਦਾ ਹੈ ਹਰਿਮੰਦਰ ਸਾਹਿਬ ਦੇ ਨਾਲ ਜੁੜੀ ਹੋਈ ਇੱਕ ਹੋਰ ਬਹੁਤ ਵੱਡੀ ਇਨੀਸ਼ੀਏਟਿਵ ਈਕੋ6 ਦੇ ਖਾਤੇ ਆਉਂਦੀ ਹੈ ਇਹਦੇ ਬਾਰੇ ਸਾਨੂੰ ਦੱਸੋ ਹਾਂਜੀ ਅਸੀਂ ਇਹ ਜਿਹੜਾ ਸਿੱਖ ਵਾਤਾਵਰਨ ਦਿਵਸ ਹੈ ਅਸੀਂ ਇਸ ਹਰ ਸਾਲ ਇੱਕ ਨਵਾਂ ਥੀਮ ਲੈ ਕੇ ਆਉਂਦੇ ਹਾਂ ਜਿੱਦਾਂ ਇਸ ਸਾਲ ਸਾਡਾ ਸੀਗਾ ਵੀ ਗੁਰੂ ਨਾਨਕ ਸੈਕਰਡ ਫੋਰੈਸਟ ਪਰ ਅਸੀਂ ਹਰ ਸਾਲ ਕੋਈ ਨਾ ਕੋਈ ਨਵਾਂ ਥੀਮ ਲੈ ਕੇ ਆਉਂਦੇ ਹਾਂ ਜਿਹੜਾ ਕਿ ਉਸ ਵੇਲੇ ਦੀ ਜ਼ਰੂਰਤ ਹੈ ਅਤੇ ਅਸੀਂ ਇੱਕ 2015 ਦੇ ਵਿੱਚ ਅਸੀਂ ਅਨਾਊਂਸ ਕੀਤਾ ਵੀ ਸਾਨੂੰ ਔਰਗੈਨਿਕ ਲੰਗਰ ਕਰਨਾ ਚਾਹੀਦਾ ਹੈ ਵੀ ਸਿੱਖ ਵਾਤਾਵਰਨ ਦੇ ਵਾਸਤੇ ਸਾਰੇ ਗੁਰਦੁਆਰੇ ਔਰਗੈਨਿਕ ਲੰਗਰ ਬਣਾਉਣਾ ਸ਼ੁਰੂ ਕਰਨ ਸੋ ਅਸੀਂ ਦਰਬਾਰ ਸਾਹਿਬ ਦੇ SGPC ਨਾਲ ਗੱਲ ਕਰਨੀ ਸ਼ੁਰੂ ਕੀਤੀ ਪਹਿਲਾਂ ਤਾਂ ਕਾਫੀ ਉਹ ਤਿਆਰੀ ਨਹੀਂ ਸੀ ਦੇ ਵਰ ਨੋਟ ਰੈਡੀ ਉਹ ਕਹਿੰਦੇ ਜੀ ਸਾਨੂੰ ਬਾਹਰੋਂ ਡੋਨੇਸ਼ਨਸ ਆਉਂਦੀਆਂ ਨੇ ਕਿਸਾਨ ਟਰਾਲੀਆਂ ਭਰ ਕੇ ਲਿਆਉਂਦੇ ਨੇ ਅਸੀਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਤੁਸੀਂ ਆਹ ਨਾ ਦਿਓ ਉਹ ਨਾ ਦਿਓ ਅਸੀਂ ਇੱਦਾਂ ਦੀ ਰੋਕ ਟੋਕ ਨਹੀਂ ਲਗਾ ਸਕਦੇ ਪਰ ਅਸੀਂ ਕਿਹਾ ਵੀ ਕਿਉਂ ਨਹੀਂ ਤੁਸੀਂ ਆਪਣੇ ਤੌਰ ਦੇ ਉੱਤੇ ਜਿਹੜਾ ਤੁਹਾਡੇ ਕੋਲ ਇੰਨਾ ਜ਼ਮੀਨ ਹੈ ਇੰਨਾ ਲੈਂਡ ਹੈ ਉਹਦੇ 'ਤੇ ਕਿਉਂ ਨਹੀਂ ਔਰਗੈਨਿਕ ਫਾਰਮਿੰਗ ਸ਼ੁਰੂ ਕਰਦੇ ਪਹਿਲਾਂ ਕਾਫੀ ਰੈਜ਼ਿਸਟੈਂਸ ਸੀ ਸਾਡੀਆਂ 6-7 ਮੀਟਿੰਗਾਂ ਹੋਈਆਂ ਅਵਤਾਰ ਸਿੰਘ ਮੱਕੜ ਹੋਣਾ ਨਾਲ ਰੂਪ ਸਿੰਘ ਦਿਲਮੇਕ ਸਿੰਘ ਜਿਹੜੇ ਵੀ ਉੱਥੋਂ ਦੇ ਆਫਿਸ ਦੇ ਸੀ ਐਗਜ਼ੈਕਟਿਵ ਕਮੇਟੀ ਦੇ ਨਾਲ ਵੀ ਫਾਈਨਲੀ 2017 ਦੇ ਵਿੱਚ ਉਹਨਾਂ ਨੇ ਰੈਜ਼ੋਲੂਸ਼ਨ ਪਾਸ ਕੀਤਾ ਅਤੇ ਅਨਾਊਂਸ ਕੀਤਾ ਕਿ ਅਸੀਂ ਔਰਗੈਨਿਕ ਫਾਰਮਿੰਗ ਕਰਾਂਗੇ ਸੋ ਜਿਹੜੀ ਬਹੁਤ ਖੁਸ਼ੀ ਦੀ ਗੱਲ ਇਹ ਹੈ ਸ਼ਮਿਤਾ ਜੀ ਕਿ ਉਹਨਾਂ ਨੇ 5 ਏਕੜ ਦੇ ਵਿੱਚ ਔਰਗੈਨਿਕ ਫਾਰਮਿੰਗ ਸ਼ੁਰੂ ਕੀਤੀ ਅਤੇ ਦ ਮੋਸਟ ਬਿਊਟੀਫੁਲ ਥਿੰਗ ਇਜ਼ ਕਿ 1 ਸਾਲ ਦੇ ਵਿੱਚ ਹੀ ਉਹਨਾਂ ਨੇ ਇੰਨੀ ਉਹਦੇ 'ਚ ਪ੍ਰੋਡਿਊਸ ਹੋਇਆ ਇੰਨੀ ਉਪਜ ਹੋਈ ਜਿਹਦੇ ਨਾਲ ਕਿ ਦਰਬਾਰ ਸਾਹਿਬ ਦਾ ਜਿੰਨਾ ਅਦਰਕ ਲਸਣ ਪਿਆਜ਼ ਦਾਲਾਂ ਸਬਜ਼ੀ ਉਹ ਸਾਰਾ ਕੁਝ ਲਗਾਉਣ ਦੇ ਬਾਵਜੂਦ ਵੀ ਉਹਨਾਂ ਕੋਲ ਦੇ ਹੈਡੇ ਪ੍ਰੋਫਿਟ ਬਿਫੋਰ ਵੀ ਗੈਟ ਟੂ ਦੈਟ ਡਾਕਟਰ ਰਾਜਵੰਤ ਜੀ ਮੈਂ ਇੱਥੇ ਇੱਕ ਗੱਲ ਨੂੰ ਵਿਊਅਰਸ ਦਰਸ਼ਕਾਂ ਦੀ ਜਾਣਕਾਰੀ ਲਈ ਇੱਕ ਵਾਰੀ ਫਿਰ ਦੁਹਰਾਉਣਾ ਚਾਹੁੰਦੀ ਹਾਂ ਦਰਬਾਰ ਸਾਹਿਬ ਦੇ ਵਿੱਚ ਡੇਲੀ ਕਿੰਨੀ ਕੁ ਲੰਗਰ ਦੀ ਸੇਵਾ ਹੁੰਦੀ ਹੋਏਗੀ ਕਿੰਨੇ ਲੋਕਾਂ ਦੀ ਸੇਵਾ ਹੁੰਦੀ ਹੋਏਗੀ ਜਦੋਂ ਕੋਵਿਡ ਤੋਂ ਪਹਿਲਾਂ 3 ਲੱਖ ਬੰਦਾ ਰੋਜ਼ ਦਾ ਰਾਈਟ ਸੋ ਤੁਸੀਂ ਮੈਨੂੰ ਕਹਿ ਰਹੇ ਹੋ ਕਿ 5 ਏਕੜ ਦੇ ਨਾਲ ਸ਼ੁਰੂਆਤ ਹੋਈ ਸੀ ਇਸ ਇਨੀਸ਼ੀਏਟਿਵ ਦੀ ਔਰਗੈਨਿਕ ਫਾਰਮਿੰਗ ਦੀ 5 ਏਕੜਾਂ ਤੋਂ ਹੁਣ 3 ਲੱਖ ਡੇਲੀ ਲੋਕਾਂ ਦਾ ਲੰਗਰ ਦਾ ਔਰਗੈਨਿਕ ਪ੍ਰੋਡਿਊਸ ਜਾ ਰਿਹਾ ਸੀ ਨਾਟ ਐਵਰੀਥਿੰਗ ਜਿਹੜਾ ਲਸਣ ਪਿਆਜ਼ ਅਦਰਕ ਦਾਲਾਂ ਬਟ ਸਟਿਲ ਇਟ ਵਾਸ ਲੋਟ ਔਰ ਉਹਦੇ ਵਿੱਚ ਉਹਨਾਂ ਨੇ 13 ਏਕੜ ਫਿਰ ਇਨਕਲੂਡ ਕਰ ਲਿਆ 13 ਏਕੜ ਦੇ ਵਿੱਚ ਹੋਣੀ ਸ਼ੁਰੂ ਹੋ ਗਈ ਜੀ ਤਾਂ ਜਿਹੜਾ ਮੋਸਟ ਵੰਡਰਫੁਲ ਪਾਰਟ ਕਿਉਂਕਿ ਮੈਂ ਇਹ ਜਾਣੂ ਮੈਂ ਇਹਨੂੰ ਇਹਦਾ ਪ੍ਰੂਫ ਲੈਣਾ ਚਾਹੁੰਦਾ ਸੀਗਾ ਆਈ ਵਾਂਟਡ ਟੂ ਮੈਂ ਉਹ ਸ਼ਤਲਾਣੀ ਸਾਹਿਬ ਜਿਹੜਾ ਗੁਰਦੁਆਰਾ ਹੈ ਜਿੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਇੱਕ ਇਤਿਹਾਸਿਕ ਲੜਾਈ ਵੀ ਲੜੀ ਸੀ ਅਤੇ ਉਹਦੇ 'ਚ ਤਕਰੀਬਨ 86 ਏਕੜ ਜ਼ਮੀਨ ਉਸ ਗੁਰਦੁਆਰੇ ਨਾਲ ਲੱਗੀ ਹੋਈ ਹੈ ਅਤੇ ਉਸ ਗੁਰਦੁਆਰੇ ਦੇ ਵਿੱਚ ਅਸੀਂ ਇਹੀ ਉਹਨਾਂ ਨੂੰ ਕਿਹਾ ਸੀ ਵੀ ਸ਼ਤਲਾਣੀ ਸਾਹਿਬ ਤੁਸੀਂ ਇੰਨੀ ਲੈਂਡ ਹੈ ਤੁਹਾਡੇ ਕੋਲ ਉੱਥੇ ਔਰਗੈਨਿਕ ਫਾਰਮਿੰਗ ਸ਼ੁਰੂ ਕਰੋ ਸੋ ਦਾ ਵੰਡਰਫੁਲ ਪਾਰਟ ਇਜ਼ ਕਿ 8 ਲੱਖ ਰੁਪਏ ਦਾ ਜਿਹੜਾ ਉਹਨਾਂ ਨੇ ਸਾਰੀ ਉਪਜ ਬਣਾ ਕੇ ਉਹਨਾਂ ਨੇ SGPC ਦੇ ਖਾਤੇ ਦਿੱਤੀ ਹੈ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਪ੍ਰੋਫਿਟ ਹੋਇਆ ਉਹ ਸਾਰਾ ਕੁਛ ਜਿਹੜਾ ਡਾਕੂਮੈਂਟਡ ਹੈ ਸੋ ਹੁਣ ਤਾਂ ਉੱਥੇ ਆਈ ਐਮ ਸ਼ੋਰ ਇਹ ਤਾਂ ਪੁਰਾਣੀ ਗੱਲ ਹੈਗੀ ਹੈ ਅਤੇ ਸਾਡੀ ਇਹੀ ਜ਼ੋਰ ਮੈਨੇ ਪਰਸੂਏਸ਼ਨ ਸੀਗੀ ਕਿ ਇਹ ਕੰਮ ਵੱਡੇ ਲੈਵਲ 'ਤੇ ਹੋਣਾ ਚਾਹੀਦਾ ਟੈਲ ਅਸ ਅਬਾਊਟ ਦ ਨੰਬਰਸ ਬਿਕੋਜ਼ ਇਹ ਅਸੀਂ ਇੱਕ ਗੁਰਦੁਆਰੇ ਦੀ ਗੱਲ ਕਰ ਰਹੇ ਹਾਂ ਅਗਰ ਇਹਨੂੰ ਸਕੇਲ ਅਪ ਕਰਨਾ ਹੋਏ ਪੰਜਾਬ 'ਚ ਹੀ ਲੈ ਲਓ ਰਾਈਟ ਪੰਜਾਬ ਦੇ ਵਿੱਚ ਲੈਂਡ ਖਾਸ ਕਰਕੇ ਸਾਡੇ ਗੁਰਦੁਆਰਿਆਂ ਦੇ ਵਿੱਚ ਕਿੰਨਾ ਕੁ ਹੈ ਕਿੰਨਾ ਕੁ ਉਹ ਲੈਂਡ ਫਾਰਮਿੰਗ ਲਈ ਔਰਗੈਨਿਕ ਫਾਰਮਿੰਗ ਲਈ ਯੂਜ਼ ਹੋ ਸਕਦਾ ਅਤੇ ਕਿਸ ਤਰ੍ਹਾਂ ਦੇ ਬੈਨੀਫਿਟਸ ਕਮਿਊਨਿਟੀਜ਼ ਨੂੰ ਉੱਥੇ ਰਹਿਣ ਵਾਲੀ ਕਮਿਊਨਿਟੀ ਨੂੰ
ਸੰਗਤਾਂ ਨੂੰ ਮਿਲ ਸਕਦੇ ਇਹਦੇ ਬਾਰੇ ਕੁਝ ਨੰਬਰਸ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਹਾਂਜੀ ਆਈ ਮੀਨ ਤੁਸੀਂ ਦੇਖੋ ਹੁਣ ਕੇਸਗੜ੍ਹ ਸਾਹਿਬ ਗੁਰਦੁਆਰਾ ਹੈ ਹਾਂਜੀ ਨਾਟ ਇਵਨ ਕੇਸਗੜ੍ਹ ਸਾਹਿਬ ਇਹ ਵੀ ਆਰ ਟਾਕਿੰਗ ਅਬਾਊਟ ਕੇਸਗੜ੍ਹ ਸਾਹਿਬ ਦੇ ਨਾਲ ਤੇ ਕੀਰਤਪੁਰ ਦੇ ਵਿੱਚ 200 ਏਕੜ ਲੈਂਡ ਹੈ ਐਸਜੀਪੀਸੀ ਦਾ ਸ਼ਤਰਾਣੀ ਸਾਹਿਬ ਮੈਂ ਤੁਹਾਨੂੰ ਕਿਹਾ 86 ਏਕੜ ਹੈ ਇਸ ਤਰ੍ਹਾਂ ਜੇ ਤੁਸੀਂ ਹਿਸਾਬ ਲਾਓ ਨਾ ਜੀ ਸੋ ਇਟ ਕਮਸ ਟੂ ਥਾਊਜ਼ੰਡਸ ਆਫ ਏਕੜਸ ਆਫ ਲੈਂਡ ਜਿਹੜਾ ਕਿ ਐਸਜੀਪੀਸੀ ਦੇ ਥੱਲੇ ਹੈ ਤੇ ਆਈ ਮੀਨ ਇਹ ਕਾਫੀ ਜਿਹੜਾ ਲੈਂਡ ਹੈ ਇਹਦੇ 'ਚ ਖੇਤੀ ਹੁੰਦੀ ਹੈ ਇਹ 'ਚ ਠੇਕਾ ਆਉਂਦਾ ਐਸਜੀਪੀਸੀ ਤੇ ਇਹਦੇ ਵਿੱਚ ਯੂਨੋ ਇਸ ਗੱਲ ਦੀ ਜ਼ਿਆਦਾ ਧਿਆਨ ਨਹੀਂ ਦਿੱਤਾ ਜਾਂਦਾ ਵੀ ਇਹਦੇ 'ਚ ਖੇਤੀ ਕਿਸ ਤਰ੍ਹਾਂ ਦੀ ਹੋ ਰਹੀ ਹੈ ਔਰਗੈਨਿਕ ਤਾਂ ਹੋ ਨਹੀਂ ਰਹੀ ਕੈਮੀਕਲ ਪਾਏ ਜਾਂਦੇ ਨੇ ਅਤੇ ਗੁਰਦੁਆਰਿਆਂ ਨਾਲ ਐਸੋਸੀਏਟਡ ਲੈਂਡ ਹੈ ਸੋ ਸਾਡਾ ਇਹਦੇ ਵਿੱਚ ਮੇਨ ਮੁੱਦਾ ਜਿਹੜਾ ਅਸੀਂ ਉਹਨਾਂ ਕੋਲ ਉਠਾਉਣਾ ਚਾਹ ਰਹੇ ਸੀਗੇ ਵੀ ਅਸੀਂ ਜੇ ਔਰਗੈਨਿਕ ਫਾਰਮਿੰਗ ਕਰਦੇ ਹਾਂ ਇਹੀ ਜੋ ਤੁਸੀਂ ਇੱਥੇ ਉਗਾ ਰਹੇ ਹੋ ਜੇ ਤੁਸੀਂ ਸਾਰੇ ਇਤਿਹਾਸਿਕ ਗੁਰਦੁਆਰਿਆਂ ਦੇ ਉੱਤੇ ਬਾਹਰ ਸਟਾਲ ਲਗਾ ਦੋਗੇ ਤੇ ਲੋਕੀ ਤਾਂ ਉੱਥੋਂ ਤੁਹਾਡਾ ਸਮਾਨ ਖਰੀਦ ਕੇ ਲੈ ਜਾਣਗੇ ਯੂ ਵਿਲ ਮੇਕ ਮਨੀ ਜੇ 13 ਏਕੜ ਦੇ ਵਿੱਚ ਤੁਸੀਂ ਗੁਰਦੁਆਰਾ ਦਰਬਾਰ ਸਾਹਿਬ ਦੇ ਲੰਗਰ ਲਈ ਸਾਰੀ ਰਸਦ ਪਹੁੰਚਾ ਸਕਦੇ ਹੋ ਤੇ ਜਸਟ ਇਮੇਜਿਨ ਕਰੋ ਕਿ ਜਿਹੜੇ ਬਾਕੀ ਸਾਰੇ ਜਿੰਨੇ ਵੀ ਲੈਂਡ ਹੈ ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀ 200 ਏਕੜ ਜਿਹੜਾ ਖੇਸਗੜ੍ਹ ਸਾਹਿਬ ਦੇ ਨਾਲ ਗੁਰਦੁਆਰੇ ਦੇ ਨਾਲ ਲੱਗੀ ਦੀ ਲੈਂਡ ਹੈ ਉੱਥੇ ਕਿਉਂ ਨਹੀਂ ਆਪਾਂ ਔਰਗੈਨਿਕ ਫਾਰਮਿੰਗ ਕਰ ਸਕਦੇ ਉੱਥੇ ਕਿਉਂ ਨਹੀਂ ਅਸੀਂ ਅਦਰਕ ਲਗਾ ਸਕਦੇ ਕਿਉਂ ਨਹੀਂ ਅਸੀਂ ਲਸਣ ਲਗਾ ਸਕਦੇ ਸੋ ਦੀਜ਼ ਆਰ ਸਮ ਆਫ ਦ ਥਿੰਗਸ ਜਿਹੜਾ ਕਿ ਸਾਡੀ ਲੀਡਰਸ਼ਿਪ ਦੇ ਰੇਡਾਰ ਸਕਰੀਨ ਦੇ ਵਿੱਚ ਆਉਣੀ ਚਾਹੀਦੀ ਐਜ਼ ਅ ਪ੍ਰਾਇੋਰਟੀ ਆਈ ਜੀ ਜੀ ਐਂਡ ਈਕੋ 6 ਕੀ ਬਾਰ-ਬਾਰ ਲੱਗਿਆ ਹੋਇਆ ਇਸ ਚੀਜ਼ ਨੂੰ ਲੀਡਰਸ਼ਿਪ ਦੇ ਅੱਗੇ ਪ੍ਰੈਜ਼ੈਂਟ ਕਰਨ ਦੇ ਵਿੱਚ ਕਿਸ ਤਰ੍ਹਾਂ ਦਾ ਰਿਸੈਪਸ਼ਨ ਕਿਸ ਤਰ੍ਹਾਂ ਦੀ ਤੁਹਾਨੂੰ ਮਿਲੀ ਹੈ ਭਾਵੇਂ ਉਹ ਧਾਰਮਿਕ ਤੌਰ 'ਤੇ ਹੋਏ ਰਾਜਨੀਤਿਕ ਤੌਰ 'ਤੇ ਜਦੋਂ ਤੁਸੀਂ ਇਨ ਚੀਜ਼ਾਂ ਦੇ ਬਾਰੇ ਡਿਸਕਸ਼ਨ ਕੀਤੀ ਹੈ ਫਰਜ਼ ਕਰ ਲਓ ਪੰਜਾਬ ਗਵਰਨਮੈਂਟ ਦੇ ਨਾਲ ਕਿਸ ਤਰ੍ਹਾਂ ਦਾ ਰਿਐਕਸ਼ਨ ਤੁਹਾਨੂੰ ਮਿਲਿਆ ਪੰਜਾਬ ਗਵਰਨਮੈਂਟ ਦਾ ਬੜਾ ਲੁੱਕ ਫਾਰਮ ਜਿਹਾ ਰਿਸਪੋਂਸ ਹੁੰਦਾ ਬਿਕੋਜ਼ ਦੇ ਆਰ ਨਾਟ ਵੈਰੀ ਇੰਟਰਸਟਿਡ ਇਨ ਦੀਜ਼ ਥਿੰਗਸ ਸੋ ਅਸੀਂ ਇਸੇ ਕਰਕੇ ਪ੍ਰਾਈਵੇਟ ਆਰਗਨਾਈਜੇਸ਼ਨਸ ਦੇ ਨਾਲ ਜ਼ਿਆਦਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਆਰ ਸਟਿਲ ਇਨ ਕਮਿਊਨੀਕੇਸ਼ਨ ਬਟ ਉੱਥੇ ਐਸਜੀਪੀਸੀ ਗੈਟਸ ਉਹ ਉੱਥੇ ਕਿੰਨੇ ਕੰਟਰੋਵਰਸੀ ਸ਼ੁਰੂ ਹੋ ਜਾਂਦੀਆਂ ਜਾਂ ਬੇਅਦਮੀ ਦਾ ਮਸਲਾ ਸ਼ੁਰੂ ਹੋ ਗਿਆ ਯੂਨੋ ਜਥੇਦਾਰਾਂ ਦਾ ਸਾਰਾ ਉਹ ਸੋ ਇਟ ਬਿਕਮਸ ਵੈਰੀ ਡਿਫੀਕਲਟ ਟੂ ਕੀਪ ਇਨਵਾਇਰਮੈਂਟ ਐਜ਼ ਏ ਮੇਜਰ ਇਨੀਸ਼ੀਏਟਿਵ ਉਹਨਾਂ ਦੇ ਜਿਹੜੇ ਦ੍ਰਿਸ਼ਟੀ ਦੇ ਵਿੱਚ ਸੋ ਇਸ ਕਰਕੇ ਲੱਗੇ ਰਹੀਦਾ ਕੋਸ਼ਿਸ਼ ਸਾਡੀ ਜਾਰੀ ਹੁੰਦੀ ਹੈ ਪਰ ਅਸੀਂ ਚਾਹੁੰਦੇ ਹਾਂ ਮੈਂ ਤੁਹਾਡੇ ਰਾਹੀਂ ਇਹ ਬੇਨਤੀ ਕਰਨਾ ਚਾਹਾਂਗਾ ਕਿ ਜਿਹੜੇ ਸਾਡੇ ਉੱਥੇ ਪੰਜਾਬ ਦੇ ਵਿੱਚ ਇੰਨੇ ਫਾਰਮਰਸ ਨੇ ਜਿਹੜੇ ਕਿ 2-2 ਏਕੜ 3-3 ਏਕੜ ਵਾਲੇ ਫਾਰਮਰਸ ਨੇ 85% 80% ਜਿਹੜੇ ਸਾਡੇ ਫਾਰਮਰਸ ਨੇ ਛੋਟੇ ਛੋਟੇ ਫਾਰਮਰਸ ਨੇ ਜੇ ਅਸੀਂ ਜਿਹੜੇ ਆਮ ਗੁਰਦੁਆਰੇ ਵੀ ਨੇ 200 ਗੁਰਦੁਆਰੇ ਤਾਂ ਐਸਜੀਪੀਸੀ ਦੇ ਥੱਲੇ ਨੇ ਇਤਿਹਾਸਿਕ ਗੁਰਦੁਆਰੇ ਜਿੱਥੇ ਬਹੁਤ ਸੰਗਤ ਜਾਂਦੀ ਹੈ ਪਰ ਜਿਹੜੇ ਆਮ ਗੁਰਦੁਆਰੇ ਲਗਾ ਲਈਏ ਤੇ ਮੇਰੇ ਖਿਆਲ ਦੇ ਵਿੱਚ ਐਟਲੀਸਟ 20-25 ਹਜ਼ਾਰ ਗੁਰਦੁਆਰਾ ਤੇ ਜ਼ਿਆਦਾ ਹੀ ਹੋਵੇਗਾ ਸ਼ਾਇਦ ਹਾਂਜੀ 20-25 ਹਜ਼ਾਰ ਗੁਰਦੁਆਰੇ ਜੇ ਪੰਜਾਬ ਦੇ ਵਿੱਚ ਇਹ ਫੈਸਲਾ ਕਰ ਲੈਣ ਕਿ ਅਸੀਂ ਛੋਟੇ ਕਿਸਾਨ ਤੋਂ ਰਸਦ ਲੈਣੀ ਹੈ ਔਰਗੈਨਿਕ ਲੈਣੀ ਹੈ ਜੀ It changes the whole game. Not only changes the game, I mean, in terms of, agar assi sirf numbers strictly gal kar rahe hain, ki do the numbers ek koi sirf ek jidda kehnde na idealistic mission nahi hega ki tusi dil nu khush karan layi kar rahe ho, ki numbers innu support karde hain, jis tarah tusi dassiya ki pehle saal tusi initiative Harmandir sahab naal shuru kita, unnu profit hoya, right? Is cheez nu laake ek video tode kol hegi, 2017 di video hai, eh video main dikhana ਚਾਹੁੰਦੀ ਹੈ ਥੋੜ੍ਹਾ ਜਿਹਾ ਇਹਦੇ ਬਾਰੇ ਸਾਨੂੰ ਦੱਸੋ ਬਿਫੋਰ ਵੀ ਗੋ ਟੂ ਦ ਵੀਡੀਓ ਹਾਂਜੀ ਇਹ ਮੈਂ ਉੱਥੇ ਜਦੋਂ ਸਤਲਾਣੀ ਸਾਹਿਬ ਗਿਆ ਤੇ ਮੈਂ ਸਾਰਾ ਦੇਖਣਾ ਚਾਹੁੰਦਾ ਸੀ ਵੀ ਕਿਸ ਤਰ੍ਹਾਂ ਔਰਗੈਨਿਕ ਫਾਰਮਿੰਗ ਹੋ ਵੀ ਰਹੀ ਹੈ ਕਿ ਨਹੀਂ ਹੋ ਰਹੀ ਫਾਇਦੇ ਇਹਦਾ ਕੀ ਬਣੇ ਕੋਈ ਵਾਇਬਲ ਹੈ ਕਿ ਨਹੀਂ ਹੈ ਕਿਉਂਕਿ ਲੋਕੀ ਉੱਥੇ ਨੇ ਸੇਅਰਸ ਬਹੁਤ ਹੁੰਦੇ ਨੇ ਸਾਡੀ ਕਮਿਊਨਿਟੀ 'ਚ ਨਹੀਂ ਨਹੀਂ ਇਹਦਾ ਕੋਈ ਫਾਇਦਾ ਨਹੀਂ ਨਹੀਂ ਜੀ ਖਿੱਚਣ ਵਾਲੇ ਜੀ ਨਾਲੇ ਦੂਜੀ ਗੱਲ ਨਹੀਂ ਜੀ ਨਹੀਂ ਐਸਜੀਪੀਸੀ ਤਾਂ ਕਰਪਟ ਹੈ ਜੀ ਇਹਨਾਂ ਨੇ ਕੁਛ ਨਹੀਂ ਕਰਨਾ ਜੀ ਸੋ ਉਹ ਜਿਹੜੀ ਇੱਕ ਪਰ ਦੇਰ ਆਰ ਲੋਟ ਆਫ ਪੀਪਲ ਇਨ ਐਸਜੀਪੀਸੀ ਆਲਸੋ ਲੋਅਰ ਲੈਵਲ ਦੇ ਉੱਤੇ ਅਫੀਸ਼ੀਅਲ ਲੈਵਲ ਦੇ ਉੱਤੇ ਕਿਹੜੇ ਬੜੇ ਸਿੰਸੀਅਰ ਬੰਦੇ ਨੇ ਹਾਂਜੀ ਸੋ ਸ਼ਤਲਾਣੀ ਸਾਹਿਬ ਦੇ ਵਿੱਚ ਇਹ ਮੈਨੇਜਰ ਹੈ ਅਤੇ ਜਿਹੜਾ ਉੱਥੋਂ ਦਾ ਇੰਚਾਰਜ ਹੈ ਜਿਹੜਾ ਔਰਗੈਨਿਕ ਫਾਰਮਿੰਗ ਦਾ ਡਿਡ ਡਿਸਕ੍ਰਾਈਬਿੰਗ ਕਿ ਹਾਓ ਦਿਸ ਇਜ਼ ਬੈਨੀਫਿਸ਼ੀਅਲ ਟੂ ਦ ਦਰਬਾਰ ਸਾਹਿਬ ਦਰਬਾਰ ਸਾਹਿਬ ਦੇ ਲੰਗਰ ਲਈ ਕਿੰਨੀ ਰਸਦ ਜਾਂਦੀ ਹੈ ਕਿੰਨਾ ਫਾਇਦਾ ਹੋ ਰਿਹਾ ਕਿੰਨਾ ਫਾਈਨੈਂਸ਼ੀਅਲ ਬਚਤ ਹੋਈ ਹੈ ਲੈਟਸ ਲੁੱਕ ਐਟ ਦਿਸ ਵੀਡੀਓ ਰੀਅਲੀ ਕੁਇਕ ਇਹ 2017 ਦੀ ਵੀਡੀਓ ਇਹਦੇ ਵਿੱਚ ਜਿਸ ਤਰ੍ਹਾਂ ਡਾਕਟਰ ਅਰਜਨ ਸਿੰਘ ਜੀ ਨੇ ਦੱਸਿਆ ਕਿੰਨੀ ਹਰਿਮੰਦਰ ਸਾਹਿਬ ਨੂੰ ਬਚਤ ਹੋਈ 5 ਏਕੜ ਔਰਗੈਨਿਕ ਫਾਰਮਿੰਗ ਦੇ ਨਾਲ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਇੱਥੇ ਸਰਦਾਰ ਹਰਦੀਪ ਸਿੰਘ ਹੋਣੀ ਜਿਹੜੇ ਕਿ ਇੱਥੋਂ ਦੇ ਫਾਰਮ ਮੈਨੇਜਰ ਨੇ ਸਤਲਾਣੀ ਸਾਹਿਬ ਗੁਰਦੁਆਰਾ ਸਾਹਿਬ ਜਿਹੜੀ ਔਰਗੈਨਿਕ ਅਤੇ ਨੈਚੁਰਲ ਫਾਰਮਿੰਗ ਹੋ ਰਹੀ ਹੈ
ਅਤੇ ਸਰਦਾਰ ਹਰਵਿੰਦਰ ਸਿੰਘ ਨੇ ਜਿਹੜੇ ਇੱਥੋਂ ਦੇ ਕੈਸ਼ੀਅਰ ਨੇ ਟ੍ਰੈਜਰਰ ਨੇ ਸੋ ਇਹਨਾਂ ਨੇ ਸਾਨੂੰ ਬਹੁਤ ਹੀ ਖੁਸ਼ੀ ਦੀ ਗੱਲ ਦੱਸੀ ਹੈ ਅਤੇ ਮੈਂ ਪੁੱਛਣਾ ਚਾਹਾਂਗਾ ਵੀਰ ਜੀ ਵੀ ਤੁਸੀਂ ਪਿਛਲੇ ਸਾਲ ਜਿਹੜੀ 5.25 ਏਕੜ ਦੇ ਉੱਤੇ ਆਪਾਂ ਇਹ ਜੈਵਿਕ ਖੇਤੀ ਸ਼ੁਰੂ ਕੀਤੀ ਸੀ ਔਰਗੈਨਿਕ ਅਤੇ ਇਹਦੇ ਵਿੱਚ ਕਿੰਨਾ ਕੁ ਪ੍ਰੋਡਿਊਸ ਨਿਕਲਿਆ ਸੀ ਕਿੰਨਾ ਕੁ ਜਿਹੜਾ ਮਾਲ ਜਿਹੜਾ ਕਿ ਤੁਸੀਂ ਪਹੁੰਚਾਇਆ ਸਰ ਇਹਦੇ ਵਿੱਚ ਇਸ ਤਰ੍ਹਾਂ ਕਿ ਜਿਹੜੀ ਵੱਖ ਵੱਖ ਵਰਾਇਟੀ ਜਿਸ ਤਰ੍ਹਾਂ ਗਾਜਰ ਹੋਈ ਹਰੇ ਮਟਰ ਹੋਏ ਗੋਭੀ ਹੋਈ ਗੂੰਗਲੂ ਹੋਏ ਅੱਲ ਵਾਲੀ ਤੋਰੀ ਹੋਈ ਕੱਦੂ ਹੋਏ ਇਹਨਾਂ ਦੀ ਤਕਰੀਬਨ ਕੁਆਂਟਿਟੀ ਦੇ ਅਸੀਂ ਤੁਹਾਨੂੰ ਆਪਣੇ ਰਿਕਾਰਡ 'ਚੋਂ ਵੇਖ ਕੇ ਦੱਸ ਸਕਦੇ ਪਰ ਜਿਹੜੀ ਇਹਦੀ ਕੀਮਤ ਨੂੰ ਸਾਡੇ ਮੇਰੇ ਰਿਕਾਰਡ 'ਚ ਦਰਜ ਹੋਈ ਜਿਹਦੀ ਮੈਂ ਕੈਸ਼ ਪੇਮੈਂਟ ਜਿਹੜੀ ਲਈ ਆ ਉਹ ਤਕਰੀਬਨ ਮਤਲਬ ਵੀ 8 ਲੱਖ ਰੁਪਈਆ ਜਿਹੜਾ ਮਤਲਬ ਵੀ ਇੱਕ ਸਾਲ ਦੀ ਮਤਲਬ ਪੇਮੈਂਟ ਜਿਹੜੀ ਆ ਬਾਕੀ ਜੋ ਅਸੀਂ ਗੁਰਦੁਆਰਾ ਸਾਹਿਬ ਦੇ ਨਾਲ ਗੁਰਦੁਆਰਾ ਸਾਹਿਬ ਦੇ ਲੰਗਰ 'ਚ ਜਾਂ ਸਾਡੇ ਨਾਲ ਅਟੈਚ ਗੁਰਦੁਆਰੇ ਜਿਹੜੇ ਉੱਥੇ ਜਿਹੜੀ ਮਤਲਬ ਵੀ ਲੰਗਰ 'ਚ ਦਿੱਤੀ ਉਹਦੀ ਅਸੀਂ ਜਿਹੜੀ ਆ ਕੀਮਤ ਅਜੇ ਫਿਲਹਾਲ ਸ਼ੋਅ ਨਹੀਂ ਕਰਦੇ ਸੋ ਇਹਦਾ ਮਤਲਬ ਇਹ ਹੈ ਕਿ ਕਾਫੀ ਜਿਹੜਾ ਤੁਸੀਂ ਇਹਦੇ 'ਚੋਂ ਜਿਹੜਾ ਕੱਢੀ ਫਸਲ ਹਾਂਜੀ ਸਬਜ਼ੀਆਂ ਦੀ ਜਿਹੜੀ ਤੁਸੀਂ ਹੁਣ ਗਿਣਤੀ ਦਿੱਤੀ ਹੈ ਉਹਦੇ 'ਚ ਕਾਫੀ ਮਾਤਰਾ ਤੁਸੀਂ ਇੱਥੇ ਆਪਣੇ ਗੁਰੂ ਘਰ ਦੇ ਵਰਤੋਂ ਲਈ ਰੱਖ ਲਈ ਸੀ ਹਾਂਜੀ ਹਾਂਜੀ ਉਸ ਤੋਂ ਇਲਾਵਾ ਜਿਹੜਾ ਤੁਸੀਂ ਪਹੁੰਚਾਇਆ ਉਹ ਤੁਹਾਨੂੰ 8 ਲੱਖ ਦੇ ਕਰੀਬ ਉਹਦੀ ਪੇਮੈਂਟ ਮਿਲੀ ਹੈ ਸੋ ਮੈਂ ਇਹ ਦੱਸਣਾ ਚਾਹੁੰਦਾ ਆਪਣੇ ਸਾਰੇ ਵੀਰਾਂ ਭੈਣਾਂ ਨੂੰ ਜਿਹੜੇ ਵੀ ਇਹ ਵੀਡੀਓ ਦੇਖਣਗੇ ਬਾਹਰਲੀ ਦੁਨੀਆ ਦੇ ਵਿੱਚ ਵੀ ਇੱਥੋਂ ਵੀ ਵੀ ਭਾਈ ਜੇ ਆਪਾਂ ਸਾਰੇ ਰਲ ਕੇ ਇਸ ਕਿਸਮ ਦੀ ਜੇ ਅਸੀਂ ਖੇਤੀ ਸ਼ੁਰੂ ਕਰੀਏ ਤਾਂ ਫਾਈਨੈਂਸ਼ੀਅਲੀ ਹਰ ਜਿਹੜਾ ਕਿਸਾਨ ਹੈ ਉਹਨੂੰ ਬੜਾ ਫਾਇਦਾ ਹੋ ਸਕਦਾ ਅਤੇ ਧਰਤੀ ਨੂੰ ਵੀ ਘੱਟ ਨੁਕਸਾਨ ਪਹੁੰਚੂਗਾ ਅਤੇ ਜਿਹੜਾ ਖਾਣ ਵਾਲਾ ਬੰਦਾ ਉਹਨੂੰ ਵੀ ਘੱਟ ਨੁਕਸਾਨ ਪਹੁੰਚੂ ਸੋ ਇਹ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਕਦਮ ਚੁੱਕਿਆ ਇਹ ਜਿਹੜੇ ਮੇਰੇ ਵੀਰ ਇੱਥੇ ਹੈਗੇ ਨੇ ਇਹਨਾਂ ਦੀ ਦੇਖ ਰੇਖ ਦੇ ਥੱਲੇ ਇਹ ਕੰਮ ਹੋ ਰਿਹਾ ਸੋ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਸੰਤੁਸ਼ਟੀ ਹੋਈ ਹੈ ਇੱਥੇ ਆ ਕੇ ਵੀ ਇਹ ਜਿਹੜਾ ਇੱਕ ਗੁਰੂ ਸਾਹਿਬ ਦਾ ਬਖਸ਼ਿਆ ਹੋਇਆ ਸਥਾਨ ਹੈ ਜਿੱਥੇ ਚਰਨ ਛੋਹ ਪਈ ਹੈ ਅਤੇ ਉੱਥੇ ਜਿਹੜੀ ਖੇਤੀ ਹੈ ਉਹ ਜੈਵਿਕ ਹੋਣ ਲੱਗ ਗਈ ਹੈ ਅਤੇ ਧਰਤੀ ਨੂੰ ਘੱਟ ਨੁਕਸਾਨ ਵਾਲੀ ਜਿਹੜੀ ਪਵਨ ਗੁਰੂ ਪਾਣੀ ਪਿਤਾ ਨੂੰ ਜਿਹੜਾ ਸਿਧਾਂਤ ਹੈ ਉਹਨੂੰ ਅਮਲ ਰੂਪ 'ਚ ਲਿਆਉਣ ਵਾਲਾ ਜਿਹੜਾ ਕਦਮ ਚੁੱਕਿਆ ਗਿਆ ਸੋ ਇਹ ਮੇਰੇ ਵੀਰ ਵਧਾਈ ਦੇ ਪਾਤਰ ਨੇ ਸੋ ਅਸੀਂ ਅਰਦਾਸ ਕਰਦੇ ਹਾਂ ਕਿ ਇਹ ਜਿਹੜਾ ਹੁਣ ਕੰਮ ਵਧੇ ਕਿਉਂਕਿ ਇੱਥੇ 86 ਏਕੜ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਲ ਅਲੋਟਡ ਹੈਗੀ ਹੈ ਵੈਸੇ ਤਾਂ ਕਾਫੀ ਜ਼ਿਆਦਾ ਹੋਰ ਹੈ ਪਰ 86 ਏਕੜ ਦੇ ਵਿੱਚ ਇਹ ਹੌਲੀ ਹੌਲੀ ਦ ਗੋਲ ਇਜ਼ ਟੂ ਗੋ ਐਜ਼ ਫਾਰ ਐਜ਼ ਪੋਸੀਬਲ ਸੋ ਦਿਸ ਇਜ਼ ਅ ਵੰਡਰਫੁਲ ਸਟੈਪ ਦੈਟ ਦੇ ਹੈਵ ਟੇਕਨ ਸੋ ਵੀ ਆਰ ਹੋਪਿੰਗ ਐਂਡ ਵੀ ਵਿਲ ਕੰਟੀਨਿਊ ਟੂ ਯੂ ਨੋ ਸਪਰੈਡ ਦਿਸ ਵੰਡਰਫੁਲ ਨਿਊਜ਼ ਦੈਟ ਦ ਗੋਲਡਨ ਟੈਂਪਲ ਇਜ਼ ਗੋਇੰ ਬੀ ਗੈਟਿੰਗ ਆਲ ਦ ਪ੍ਰੋਡਿਊਸ ਫਰੋਮ ਹੇਅਰ ਐਟ ਸਮ ਪੁਆਇੰਟ ਦ ਇੰਟਾਇਰ ਪ੍ਰੋਡਿਊਸ ਵਿਲ ਬੀ ਆਲ ਔਰਗੈਨਿਕਲੀ ਗਰੋਨ ਹੇਅਰ ਸੋ ਵੀ ਆਰ ਬਲੈਸਡ ਟੂ ਬੀ ਪਾਰਟ ਆਫ ਦਿਸ ਵੰਡਰਫੁਲ ਜਰਨੀ ਹੇਅਰ ਈਕੋਸਿਕ ਹੈਜ਼ ਬੀਨ ਪਾਰਟ ਆਫ ਦਿਸ ਜਰਨੀ with the SGPC. So we want to congratulate them and we want to thank Sardar Harvinder Singh Ji and Hardeep Singh Ji. ਪਰ ਮੇਨ ਸਿਹਰਾ ਇਹ ਸਾਡੇ ਵੱਡੇ ਮੈਨ ਸਾਹਿਬ ਹੋਣਾ ਨੂੰ ਹੀ ਜਾਂਦਾ ਜੀ ਸਰਦਾਰ ਰਜਿੰਦਰ ਸਿੰਘ ਜੀ ਰੂਬੀ ਹੋਣਾ ਨੂੰ ਕਿਉਂਕਿ ਮੇਨ ਉਪਰਾਲਾ ਜਿਹੜਾ ਉਹਨਾਂ ਨੇ ਇਸ ਚੀਜ਼ ਨੂੰ ਜਿਹੜੀ ਬੜੀ ਬੜੀ ਅਹਿਮੀਅਤ ਦੇ ਕੇ ਬੜੇ ਵੱਡੇ ਉਪਰਾਲੇ ਕਰਕੇ ਉਹਨਾਂ ਨੇ ਮਤਲਬ ਵੀ ਇਹ ਚੀਜ਼ ਨੂੰ ਜਿਹੜਾ ਮਤਲਬ ਵੀ ਤੋਰਿਆ ਕਿਉਂਕਿ ਬਹੁਤੇ ਬੰਦੇ ਜਿਹੜੇ ਮਤਲਬ ਵੀ ਇੱਥੋਂ ਕੰਨੀ ਕਤਰਾਉਂਦੇ ਵੀ ਇਹ ਕੰਮ ਔਖਾ ਜੀ ਇਹ ਹੋ ਨਹੀਂ ਸਕਦਾ ਪਰ ਉਹਨਾਂ ਨੇ ਬੜੀ ਮਿਹਨਤ ਕਰਕੇ ਬੜੀ ਉਹਨਾਂ ਨੇ ਮਤਲਬ ਵੀ ਆਪ ਵਿੱਚ ਦਿਲਚਸਪੀ ਲੈ ਕੇ ਜਿਹੜੀ ਇਹ ਚੀਜ਼ ਨੂੰ ਜਿਹੜਾ ਸੋ ਇੱਥੋਂ ਦੇ ਜਿਹੜੇ ਮੈਨੇਜਰ ਨੇ ਸਰਦਾਰ ਰਜਿੰਦਰ ਸਿੰਘ ਰੂਬੀ ਅੱਜ ਇੱਥੇ ਨਹੀਂ ਹੈਗੇ ਪਰ ਵੀ ਆਰ ਵੈਰੀ ਹੈਪੀ ਟੂ ਹੀਅਰ ਕਿ ਉਹਨਾਂ ਦੀ ਆਪਣੀ ਖੁਦ ਦੀ ਡਿਜ਼ਾਇਰ ਹੈ ਟੂ ਕੰਟੀਨਿਊ ਔਨ ਦਿਸ ਪਾਥ ਅਤੇ ਮੇ ਵਾਹਿਗੁਰੂ ਬਲੈਸ ਦਿਸ ਇੰਟਾਇਰ ਟੀਮ ਐਂਡ ਬਲੈਸ ਦ ਲੀਡਰਸ਼ਿਪ ਔਫ SGPC ਐਂਡ ਮੇ ਵਾਹਿਗੁਰੂ ਬਲੈਸ ਆਲ ਦ ਗੁਰਦੁਆਰਾ ਸੋ ਵੀ ਕੈਨ ਆਲ ਸਟਾਰਟ ਗਰੋਇੰਗ ਔਰਗੈਨਿਕਲੀ ਆਰ ਪ੍ਰੋਡਿਊਸ ਸੋ ਦੈਟ ਲੰਗਰ ਬਿਕਮਸ ਮੋਰ ਹੈਲਥੀਅਰ ਐਂਡ ਯੂ ਨੋ ਇਟ ਬਿਕਮਸ ਮੋਰ ਟੇਸਟੀ ਆਲਸੋ ਮੈਂ ਵਾਹਿਗੁਰੂ ਬਲੈਸ ਐਵਰੀਬਡੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਇਆ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਅੱਜ ਦਾ ਮੁੱਦਾ ਹੈਗਾ ਇਨਵਾਇਰਮੈਂਟ ਦਾ ਮੁੱਦਾ ਇਹ ਮੁੱਦਾ ਨਾ ਕਿ ਸਿਰਫ ਮੇਰੇ ਵਰਗੇ ਯੰਗ ਜਨਰੇਸ਼ਨ ਲਈ ਪ੍ਰਾਇਓਰਟੀ ਹੈਗੀ ਬਟ ਸਾਰਿਆਂ ਲਈ ਹੋਣੀ ਚਾਹੀਦੀ ਹੈ ਬਿਕੋਜ਼ ਜਦੋਂ ਇਨਵਾਇਰਮੈਂਟ ਦੇ ਵਿੱਚ ਕੋਈ ਡਿਜ਼ਾਸਟਰ ਕੋਈ ਕਲੈਮਿਟੀ ਹੁੰਦੀ ਹੈ ਉਹ ਨਾ ਤੁਹਾਡੀ ਪੋਲੀਟੀਕਲ ਕਲਾਸ ਦੇਖਦੀ ਹੈ ਨਾ ਤੁਹਾਡਾ ਧਰਮ ਦੇਖਦੀ ਹੈ ਨਾ ਤੁਹਾਡੇ ਸਕਿਨ ਦਾ ਕਲਰ ਦੇਖਦੀ ਹੈ ਨਾ ਦੇਖਦੀ ਤੁਸੀਂ ਪੋਲੀਟੀਕਲ ਰਿਪਬਲਿਕਨ ਹੋ ਡੈਮੋਕਰੈਟ ਹੋ ਅਕਾਲੀ ਹੋ ਕਾਂਗਰਸੀ ਹੋ ਉਹ ਇਹ ਵੇਖਦੀ ਹੈ ਕਿ ਤੁਸੀਂ ਇਨਵਾਇਰਮੈਂਟ ਲਈ ਕੀ ਕੀਤਾ ਅਤੇ ਅੱਜ ਜਦੋਂ ਪੰਜਾਬ ਦੇ ਵਿੱਚ ਇੱਕ ਐਗਰੀਕਲਚਰ ਕ੍ਰਾਈਸਿਸ ਹੋ ਰਹੀ ਹੈ ਕੀ ਸੰਸਥਾਵਾਂ ਤੋਂ ਕੰਮ ਹੋ ਰਿਹਾ ਉਸ ਕ੍ਰਾਈਸਿਸ ਨੂੰ ਰਿਜ਼ੋਲਵ ਕਰਨ ਲਈ ਤਾਂ ਕਿ ਇਹ ਹੋਰ ਵੱਧ ਚੜ੍ਹ ਕੇ ਅਗਲੀ ਪੀੜ੍ਹੀ ਲਈ ਡਿਜ਼ਾਸਟਰ ਨਾ ਕ੍ਰੀਏਟ ਕਰਦੇ ਸੋ ਇਸ ਕਰਕੇ ਅੱਜ ਗੱਲ ਕਰ ਰਹੇ ਹਾਂ ਡਾਕਟਰ ਰਾਜਵੰਤ ਸਿੰਘ ਜੀ ਦੇ ਨਾਲ ਫਾਊਂਡਰ ਗਲੋਬਲ ਪ੍ਰੈਜ਼ੀਡੈਂਟ ਆਫ ਈਕੋ ਸਿੱਖ
ਡਾਕਟਰ ਰਾਜਵੰਤ ਜੀ, ਤੁਸੀਂ ਸਾਨੂੰ ਇਸ ਔਰਗੈਨਿਕ ਫਾਰਮਿੰਗ ਇਨੀਸ਼ੀਏਟਿਵ ਬਾਰੇ ਦੱਸਿਆ, ਵਿੱਚ ਇੱਕ ਤਾਂ ਮਤਲਬ ਦਿਲੋਂ ਖੁਸ਼ੀ ਵੀ ਹੁੰਦੀ ਹੈ ਬਟ ਨੰਬਰਸ ਸਪੋਰਟ ਕਰਦੇ ਆ ਇਸ ਇਨੀਸ਼ੀਏਟਿਵ ਨੂੰ, ਰਾਈਟ? ਹੋਰ ਇਸ ਤਰ੍ਹਾਂ ਦੇ, ਆਈ ਮੀਨ ਇਨ ਪਿਛਲੇ 12 ਸਾਲਾਂ ਦੇ ਵਿੱਚ ਕੀ ਹੋਰ ਮਾਈਲਸਟੋਨਸ, ਕੀ ਹੋਰ ਅਕੰਪਲਿਸ਼ਮੈਂਟਸ ਈਕੋ ਸਿੱਖ ਵੱਲੋਂ ਪੰਜਾਬ ਦੇ ਵਿੱਚ ਖਾਸ ਕਰਕੇ ਹੋਈਆਂ ਜੋ ਸਿੱਖੀ ਨੂੰ ਅਤੇ ਇਨਵਾਇਰਮੈਂਟ ਨੂੰ ਇੱਕ ਥਾਂ 'ਤੇ ਜੋੜਦੀ ਹੈ? ਹਾਂਜੀ, ਇਹਦੇ ਵਿੱਚ 3-4 ਪ੍ਰੋਜੈਕਟਸ ਨੇ, ਮੈਂ ਤੁਹਾਨੂੰ ਵੈਰੀ ਕੁਇਕਲੀ ਦੱਸਣਾ ਚਾਹੁੰਦਾ ਕਿ ਅਸੀਂ ਅੰਮ੍ਰਿਤਸਰ ਸ਼ਹਿਰ ਤੋਂ ਫੋਕਸ ਬਣਾ ਕੇ ਉੱਥੇ 5 ਸਾਲ ਕੰਮ ਕੀਤਾ ਅਤੇ ਹਲੇ ਉੱਥੇ ਬਹੁਤ ਕੰਮ ਕਰਨ ਦੀ ਲੋੜ ਹੈ। ਅੰਮ੍ਰਿਤਸਰ ਇਜ਼ ਫੇਸਿੰਗ, ਅੰਮ੍ਰਿਤਸਰ ਇੱਕ ਬਹੁਤ ਵੱਡੇ ਡਿਜ਼ਾਸਟਰ ਵੱਲ ਵੱਧ ਰਿਹਾ ਜੀ। ਐਜ਼ ਏ ਸਿਟੀ ਵਿਚ ਇਜ਼ ਅ ਸੈਂਟਰ ਆਫ ਸਿੱਖਿਜ਼ਮ, ਉੱਥੇ 3 ਲੱਖ ਬੰਦਾ ਰੋਜ਼ ਆਉਂਦਾ, ਪਾਣੀ ਵਰਤਦਾ, ਨੈਚੁਰਲ ਰਿਸੋਰਸ ਯੂਜ਼ ਕਰਦਾ ਅਤੇ ਪਾਣੀ ਤਾਂ ਥੱਲੇ ਜਾ ਰਿਹਾ, 300 ਫੁੱਟ ਤੋਂ ਥੱਲੇ ਜਾ ਚੁੱਕਿਆ ਪਾਣੀ। ਉੱਥੇ ਪੋਲਿਊਸ਼ਨ ਇਜ਼ 4 ਸਿਟੀਜ਼ ਇੰਡੀਆ ਦੀਆਂ, 13 ਸਿਟੀਜ਼ ਜਿਹੜੀਆਂ ਵਰਲਡ ਦੀਆਂ ਮੋਸਟ ਪੋਲੂਟਡ ਦੇ ਵਿੱਚ, ਇੰਡੀਆ ਦੇ ਵਿੱਚ 4 ਸਿਟੀਜ਼ ਪੰਜਾਬ ਦੀਆਂ ਨੇ ਜਿਹਦੇ ਵਿੱਚ ਅੰਮ੍ਰਿਤਸਰ ਆਉਂਦਾ। ਇਹ ਸਾਡੇ ਸਾਰਿਆਂ ਲਈ ਸ਼ਰਮ ਦੀ ਗੱਲ ਹੈ। ਸੋ ਅਸੀਂ 4 ਸਾਲ ਉੱਥੇ 5 ਸਾਲ ਕਾਫੀ ਕੰਮ ਕੀਤਾ, ਵੀ ਸਾਡੇ ਫੁੱਲ ਟਾਈਮ ਸਟਾਫ। ਉੱਥੋਂ ਦੇ ਫਾਰਮਰਸ ਨੂੰ ਅਸੀਂ ਔਰਗੈਨਿਕ ਫਾਰਮਿੰਗ ਲਈ ਟ੍ਰੇਨਿੰਗ ਦਿੱਤੀ, ਉੱਥੇ ਹੁਣ ਮੰਡੀ ਸ਼ੁਰੂ ਕਰਵਾਈ, ਜਿਹੜੀ ਮੰਡੀ ਹਾਲੇ ਤੱਕ ਚੱਲ ਰਹੀ ਹੈ ਅੰਮ੍ਰਿਤਸਰ ਦੇ ਵਿੱਚ। ਇਸ ਤੋਂ ਇਲਾਵਾ ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਕਾਫੀ ਵਾਟਰ ਹਾਰਵੈਸਟਿੰਗ ਦੇ ਬਾਰੇ ਪਲਾਂਟੇਸ਼ਨ, 70,000 ਰੁੱਖ ਲਗਾਏ। ਸੋ 5 ਸਾਲ ਕੰਮ ਕੀਤਾ, ਬਟ ਸਾਡਾ ਫਿਰ ਯੂ ਨੋ ਬਿਕੋਜ਼ ਉਨੇ ਕੁ ਰਿਸੋਰਸਿਸ ਉਹਨਾਂ ਨੇ, ਉਨਾ ਕੁ ਤੁਹਾਡੇ ਕੋਲ ਮੈਨ ਪਾਵਰ ਹੈ, ਅਤੇ ਅਸੀਂ ਫਿਰ ਸ਼ਿਫਟ ਕੀਤਾ। ਜਿਹੜਾ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ 550ਵਾਂ ਗੁਰਪੁਰਬ ਆਉਣਾ ਸੀਗਾ 2019 ਦੇ ਵਿੱਚ, 2018 ਦੇ ਵਿੱਚ ਵੀ ਥਾਟ ਆਫ ਅ ਪਲਾਨ ਕਿ ਲੈਟਸ ਸੈਲੀਬ੍ਰੇਟ ਕਿ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਅਸੀਂ ਇਸ ਤਰ੍ਹਾਂ ਮਨਾਈਏ ਕਿ 10 ਸਾਲ ਬਾਅਦ, 25 ਸਾਲ ਬਾਅਦ, 50 ਸਾਲ ਬਾਅਦ, 100 ਸਾਲ ਬਾਅਦ ਲੋਕ ਯਾਦ ਕਰਨ ਕਿ ਇਸ ਤਰ੍ਹਾਂ ਸਿੱਖਾਂ ਨੇ ਗੁਰਪੁਰਬ ਮਨਾਇਆ। ਅਸੀਂ ਨਹੀਂ ਚਾਹੁੰਦੇ ਸੀ ਵੀ ਸਿਰਫ ਜਲੇਬੀਆਂ ਪਕੌੜਿਆਂ ਤੱਕ ਹੀ ਗੁਰਪੁਰਬ ਰਹਿ ਜਾਵੇ, ਚੰਗੇ ਕੱਪੜੇ ਪਾ ਕੇ, ਯੂ ਨੋ ਦੈਟਸ ਆਲ। ਅਤੇ ਅਸੀਂ ਇਹ 2018 ਦੇ ਵਿੱਚ ਮੁਹਿੰਮ ਸ਼ੁਰੂ ਕੀਤੀ, 550 ਟਰੀਜ਼ ਇਨ ਦਾ ਨੇਮ ਆਫ ਗੁਰੂ ਨਾਨਕ, 550 ਰੁੱਖ ਗੁਰੂ ਦੇ ਨਾਂ। ਅਤੇ ਉਸ ਤੋਂ ਬਾਅਦ ਅਸੀਂ ਉਹ ਰੁੱਖ ਲਗਾਉਣੇ ਸ਼ੁਰੂ ਕੀਤੇ, ਤਕਰੀਬਨ 23 ਤੋਂ ਲੈ ਕੇ 25 ਟੀਮਾਂ ਅਸੀਂ ਸਾਰੇ ਪੰਜਾਬ 'ਚ ਬਣਾਈਆਂ ਨੌਜਵਾਨਾਂ ਦੀਆਂ, ਜਿਨ੍ਹਾਂ ਨੇ ਟ੍ਰੀ ਪਲਾਂਟੇਸ਼ਨ ਸ਼ੁਰੂ ਕੀਤੇ। ਹਾਲਾਂਕਿ ਲੋਕਾਂ ਨੇ ਲੋਟ ਆਫ ਪੀਪਲ ਯੂ ਨੋ ਡਿਸਵੇਡਡ ਆਸ ਕਿ ਜੀ ਇਹ ਹੋਰ ਤੁਸੀਂ ਇੱਕ ਨਵਾਂ ਗਰੁੱਪ ਆ ਗਿਆ ਜੀ, ਪੰਜਾਬ ਸਰਕਾਰ ਵੀ ਟ੍ਰੀ ਲਗਾਉਂਦੀ ਹੈ, ਕੋਈ ਸਰਵਾਈਵਲ ਨਹੀਂ ਹੈ, ਕੁਛ ਨਹੀਂ ਹੈ, ਅਸੀਂ ਲੱਗੇ ਰਹੇ। ਪਰ ਅਸ਼ਮਿਤਾ ਜੀ, ਆਈ ਵਿਲ ਟੈਲ ਯੂ ਕਿ ਗੁਰੂ ਨਾਨਕ ਸਾਹਿਬ ਦੀ ਸਪਿਰਿਟ ਹੀ ਪਤਾ ਨਹੀਂ ਕੰਮ ਕਰਦੀ ਹੈ। ਇਨ ਫੈਬਰੀ ਮੈਂ ਮੁੰਬਈ 'ਚ ਗਿਆ ਅਤੇ ਉੱਥੇ ਇੱਕ ਸਰਦਾਰ ਸਾਹਿਬ ਨੇ ਮੈਨੂੰ ਇਨਵਾਈਟ ਕੀਤਾ ਕਿ ਮੇਰੇ ਫੈਕਟਰੀ ਦੇ ਵਿੱਚ ਆ ਕੇ, ਤਾਰਾਪੁਰ ਜਿਹੜਾ ਕਿ ਜਿੱਥੇ ਐਟੋਮਿਕ ਪਲਾਂਟ ਹੈਗਾ ਇੰਡੀਆ ਦਾ, ਉੱਥੇ ਮੈਨੂੰ ਲੈ ਕੇ ਗਏ ਅਤੇ ਉਹਨਾਂ ਨੇ ਆਪਣੇ ਫੈਕਟਰੀ ਵਿੱਚ ਲੱਗਿਆ ਹੋਇਆ ਇੱਕ ਜੰਗਲ ਦਿਖਾਇਆ। ਅੱਛਾ ਜੀ। ਹਾਂ, ਐਂਡ ਦੈਟ ਜਸਟ ਟ੍ਰਾਂਸਫੋਰਮਡ ਮਾਈ ਥਿੰਕਿੰਗ ਐਂਡ ਇਟਸ ਚੇਂਜ ਦ ਹੋਲ ਇੰਟਾਇਰ ਗੇਮ। ਉਹ ਫੋਰੈਸਟ ਦੈਟ ਵਾਜ਼ ਓਨਲੀ ਲਾਈਕ ਅ 4-5 ਈਅਰ ਓਲਡ ਫੋਰੈਸਟ, ਬਟ ਇਟ ਲੁੱਕ ਲਾਈਕ ਅ 10-ਈਅਰ ਓਲਡ ਫੋਰੈਸਟ। ਔਰ ਉਹਦੇ ਵਿੱਚ ਛੋਟੀ ਜਿਹੀ ਜਗ੍ਹਾ ਦੇ ਵਿੱਚ ਉਹਨਾਂ ਨੇ ਡਿਫਰੈਂਟ ਸਪੀਸੀਜ਼ ਦੇ ਰੁੱਖ ਲਗਾਏ ਹੋਏ ਸੀਗੇ ਅਤੇ ਉੱਥੇ ਮੈਂ ਪੰਛੀ ਦੇਖੇ, ਕਿਸਮ ਕਿਸਮ ਦੇ ਪੰਛੀ ਆ ਰਹੇ ਨੇ, ਕਿਸੇ ਕਿਸਮ ਦੀ ਬਾਇਓਡਾਇਵਰਸਿਟੀ ਦੇਖੀ। ਅਤੇ ਦੈਨ ਉਹ ਸਾਰਾ ਅਸੀਂ ਸਟੱਡੀ ਕੀਤਾ ਮਾਡਲ, ਉਹ ਮੀਆਂਵਾਕੀ ਮਾਡਲ ਹੈ ਜਿਹੜਾ ਕਿ ਅਸੀਂ ਪਹਿਲੀ ਵਾਰ ਫਿਰ ਪੰਜਾਬ ਦੇ ਵਿੱਚ ਇੰਟਰੋਡਿਊਸ ਕੀਤਾ। ਉਸੇ ਵੇਲੇ ਅਸੀਂ ਫਲਾਈਟ ਲੈ ਕੇ ਦੋਵੇਂ ਜਾਣੇ ਵੀ ਕੇਮ ਟੂ ਪੰਜਾਬ ਐਂਡ ਵੀ ਪਲੈਨਡ ਕਿ ਅਸੀਂ ਪੰਜਾਬ ਦੇ ਵਿੱਚ ਇਹਨੂੰ ਇੰਟਰੋਡਿਊਸ ਕਰਾਂਗੇ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਫੋਰੈਸਟ ਲਗਾਉਣ ਦੀ, ਫੋਰੈਸਟ ਮੇਕਰਸ ਦੀ ਟ੍ਰੇਨਿੰਗ ਦੇਵਾਂਗੇ। ਅਤੇ ਯੂ ਵਿਲ ਬੀ ਹੈਪੀ ਟੂ ਨੋ ਕਿ ਮਾਰਚ 14 ਸਿੱਖ ਇਨਵਾਇਰਮੈਂਟ ਡੇ ਇਨ 2019 ਵੀ ਪਲਾਂਟਡ ਦਾ ਫਸਟ ਫੋਰੈਸਟ ਇਨ ਬਠਿੰਡਾ। ਅੱਛਾ ਜੀ। ਅਤੇ 200 ਸਕੁਏਅਰ ਮੀਟਰ ਦੇ ਵਿੱਚ 550 ਰੁੱਖਾਂ ਨੂੰ ਉੱਥੇ ਲਗਾਇਆ ਗਿਆ। ਔਰ ਇਹ ਸਪੈਸ਼ਲ ਮੈਥਡੋਲੋਜੀ ਹੁੰਦੀ ਹੈ ਜਿਹਦੇ ਵਿੱਚ ਡਿਫਰੈਂਟ ਸਪੀਸੀਜ਼ ਨੂੰ ਲਿਆ ਕੇ ਇਕੱਠਾ 1 ਸਕੁਏਅਰ ਮੀਟਰ ਦੇ ਵਿੱਚ ਡਿਫਰੈਂਟ 3 ਸਪੀਸੀਜ਼ ਲਗਾਈਆਂ ਜਾਂਦੀਆਂ ਨੇ ਜੀ। ਅਤੇ ਦ ਮੋਸਟ ਬਿਊਟੀਫੁਲ ਆਸਪੈਕਟ ਆਫ ਦਿਸ ਨੇਚਰ ਇਜ਼ ਗੋਡ ਨੇ, ਵਾਹਿਗੁਰੂ ਨੇ ਸਾਨੂੰ ਦਿੱਤੀ ਹੈ ਕਿ ਉਹ 3 ਜਿਹੜੇ ਟਰੀਜ਼ ਜਦੋਂ ਤੁਸੀਂ ਨੇੜੇ ਨੇੜੇ ਲਗਾਉਂਦੇ ਹੋ ਜੀ, ਈਚ ਆਫ ਦ ਟਰੀ ਗਿਵਸ ਐਂਡ ਟੇਕ ਨਿਊਟ੍ਰੀਐਂਟਸ। ਹਾਂ,
जे नाइट्रोजन कोई छड़ रहा तो वह नाइट्रोजन लै रहा ओनू जो न्यूट्रिएंट चाहिए ओनू दिंदा एंड दे सपोर्ट ईच अदर फॉर वाटर फॉर न्यूट्रिएंट्स फॉर एवरीथिंग डॉक्टर राजन दिस इज गोना बी माय नेक्स्ट क्वेश्चन राइट बिकॉज ए अक्सर सानू सुनन नू मिलदा आई मीन इट्स अ गुड थिंग बट यू नो अनफॉर्चुनेटली इट्स बिकम लाइक अ पोस्टर क्राई है ना कि तुसी पिक्चर खिंचा लो जी मैं बूटा प्लांट कर रहा मैं दरख्त ला रहा राइट बट यू आर टॉकिंग अबाउट एन एंटायर फॉरेस्ट मतलब मल्टीपल ओदे विच ट्रीज हैगे वर्सेटाइल बायोडाइवर्सिटी ओदे करके फ्लोरा फौना मतलब एनिमल्स एंड बायोडाइवर्सिटी लाइफ होर आ रही है नाल बट सर्वाइवल रेट बिकॉज इट्स अ वेरी स्मॉल एरिया राइट आई मीन एदी इंप्लीकेशंस खास करके अर्बन एरियाज दे ले जिथे ग्रीन स्पेसिस नहीं हैगियां जिन्हां दे कोल थां ही नहीं है कि तुसी वड्डे वड्डे पार्क बाग तुसी लवाओ उन्हां लई ए इंप्लीकेशन की हो सकदी की सर्वाइवल रेट हैगा इन फोर्स दा इस मेथडोलॉजी हेट ओ यू विल बी सरप्राइज्ड तुहाडे दर्शकां नूं मैं देना दसना चाहुंदा कि असीं हुण तक 341 जंगल लगा चुके हैं अज दी डेट दे विच पंजाब दे विच ते हरियाणा गुजरात महाराष्ट्र दिल्ली जम्मू एंड चंडीगढ़ दे विच एक जंगल असीं पाकिस्तान च भी लगाया पर मेजोरिटी आर इन पंजाब दे विच ते तुहानूं इह जाण के खुशी होएगी कि 99.9% ऑफ द ट्रीज हैव सरवाइव्ड ते 3 महीनों के 15 महीनों के 10 महीनों के असी जाके उत्थे वीडियोज़ बनाने भी 25-25 फुट के सारे रुख हो जाते हैं बिकॉज वो जी मैथडोलॉजी है जो इन्ने नेड़े नेड़े लगाने हो तुसी वो डिफरेंट लैवल दे सारे होंगे कोई श्रब लैवल होंगे कोई मिड लैवल होंगे कोई डाइवर्सिटी फिर कैनेपी लैवल होंगे सो ईच ट्री इज कंपीटिंग फॉर सनलाइट सो दे वॉन्ट टू ग्रो एंड दे हैव अ बिगर लीव्स वो वड्डे पत्ते बनाते हैं अपने आप क्योंकि उन्होंने सनलाइट चाहिए है तो वो उत्थे जंगल का कॉन्सैप्ट ही है भी जंगल के आम तौर पर जो आप देखते हैं भी जंगल इन्ना कु घना होंगे कि तुम उस जा नहीं सकते उ कॉन्सैप्ट इतने देखते हो वह जंगल इन्नी छेती एक्सपैंड करता है और उत्थे जब मोस्ट फनी थिंग इज कि असी उत्थे चरनारथल एक जगह हैगी है उत्थे शमशान घाट के जंगल लगाया वी विजिटड आफ्टर 3 months तो असी 550 रुख लगाए उत्थे जाके असी जो सर्वे किया देखा तो उत्थे 575 बने हुए थे क्योंकि पंछी आके अपने आप लगा रहे हैं एंड दे आर हेल्पिंग इट स्प्रेड ओ होर उन्हें ग्रो करा रहे हैं सो 341 फॉरेस्ट इस वेले पंजाब विच लग चुके ने ते द ग्रेटेस्ट पार्ट ऑफ दिस इज कि ये जिहड़े रुख ने जिहड़े जंगल के रूप विच जदों लगते हैं तो पानी थल्लों खिंचते हैं उपर ते ओ वाटर टेबल नूं वाटर टेबल उपर जांदा है दूजा दे इनवाइट द क्लाउड्स They clean the air. ਉਹ ਬੱਦਲ ਇਨਵਾਈਟ ਕਰਦੇ ਨੇ ਉੱਥੇ ਮੀਂਹ ਪੈਣਾ ਸ਼ੁਰੂ ਹੁੰਦਾ ਉਹ ਜੀਵ ਜੰਤੂ ਜਿਹੜੇ ਪੰਜਾਬ 'ਚ ਤੁਹਾਨੂੰ ਦੇਖਣ ਨੂੰ ਨਹੀਂ ਮਿਲਦੇ ਜਿਹੜੇ ਪੰਛੀ ਤੁਹਾਨੂੰ ਕਦੀ ਨਹੀਂ ਦੇਖ ਸਕਦੇ ਉਹ ਆਉਣੇ ਸ਼ੁਰੂ ਹੋ ਜਾਂਦੇ ਨੇ ਸਾਡੇ ਕੋਲ ਪਿਕਚਰਸ ਨੇ ਸਾਡੇ ਕੋਲ ਵੀਡੀਓਜ਼ ਨੇ ਖਰਗੋਸ਼ ਕਿੱਦਾਂ ਦੇ ਡਿਫਰੈਂਟ ਮੱਕੜ ਜੁਗਨੂ ਮੈਂ ਤਾਂ ਬੰਦ ਹੀ ਨਹੀਂ ਕਰ ਸਕਦਾ ਬੋਲਣਾ ਇਟਸ ਸੋ ਐਕਸਾਈਟਿੰਗ ਇਟਸ ਵੈਰੀ ਐਕਸਾਈਟਿੰਗ ਇਟ ਸੋਲਵਸ ਮੈਂ ਕਹਾਂਗੀ ਜੋ ਵੱਡੀ ਵੱਡੀ ਪ੍ਰੋਬਲਮਸ ਅਗਰ ਅੱਜ ਅਸੀਂ ਗੱਲ ਕਰਦੇ ਹਾਂ ਐਗਰੀਕਲਚਰ ਦੀ ਇਸ ਇੱਕ ਮੈਥਡੋਲੋਜੀ ਦੇ ਨਾਲ ਇੱਕ ਸਟ੍ਰੈਟਜੀ ਦੇ ਨਾਲ ਸੋਲਵ ਹੋ ਰਹੀ ਹੈ ਇਨ ਰੀਅਲ ਟਾਈਮ ਯੂ ਆਰ ਵਿਟਨੈਸਿੰਗ ਦਿਸ ਬਟ ਇਹ ਜੋ ਮੈਥਡੋਲੋਜੀ ਹੈਗੀ ਇਹ ਸਿਰਫ ਪੰਜਾਬ ਤੱਕ ਨਹੀਂ ਸਹਿਮਤ ਹੈ ਯੂ ਆਰ ਗੈਟਿੰਗ ਇੰਟਰਨੈਸ਼ਨਲ ਇਹਦੇ ਲਈ ਤੁਹਾਨੂੰ ਡਿਮਾਂਡ ਆ ਰਹੀ ਹੈ ਇੰਟਰਨੈਸ਼ਨਲ ਤੌਰ 'ਤੇ ਖਾਸ ਕਰਕੇ ਯੂ ਐਸ ਦੇ ਵਿੱਚ ਉਹਦੇ ਬਾਰੇ ਸਾਨੂੰ ਦੱਸੋ ਹਾਂਜੀ ਇੱਥੇ ਇੱਕ ਔਰਗਨਾਈਜੇਸ਼ਨ ਲਾਂਚ ਕੀਤੀ ਸੀਗੀ ਪ੍ਰੈਜੀਡੈਂਟ ਟਰੰਪ ਨੇ ਇਹਨੂੰ ਇੰਡੋਰਸ ਕੀਤਾ ਸੀ 1T.org ਇਹ 1 trillion ਟ੍ਰੀ ਲਗਾਉਣਾ ਚਾਹੁੰਦੇ ਨੇ ਓਕੇ ਯੂਨਾਈਟਿਡ ਸਟੇਟਸ ਦੇ ਵਿੱਚ ਪਰ ਇਹਨਾਂ ਦਾ ਇਹ ਕਨਸੈਪਟ ਵੀ ਅਸੀਂ ਵਰਲਡ 'ਚ ਵੀ ਲਗਾਵਾਂਗੇ ਅਤੇ ਵਰਲਡ ਇਕਨੋਮਿਕ ਫੋਰਮ ਜਿਹੜਾ ਟੌਪ ਜਿਹੜਾ ਇਸ ਵੇਲੇ ਇਕਨੋਮਿਕ ਜਿਹਦੇ ਵਿੱਚ ਸਾਰੇ ਦੇਸ਼ ਦੇ ਪ੍ਰਾਈਮ ਮਿਨਿਸਟਰ ਪ੍ਰੈਜੀਡੈਂਟ ਜਾਂਦੇ ਨੇ ਫਰਵਰੀ ਦੇ ਵਿੱਚ ਜਿਹੜਾ ਕਿ ਡਾਵੋਸ ਦੇ ਵਿੱਚ ਹੁੰਦਾ ਵਰਲਡ ਇਕਨੋਮਿਕ ਫੋਰਮ ਵੱਲੋਂ ਇਹ ਔਰਗਨਾਈਜੇਸ਼ਨ ਲਾਂਚ ਕੀਤੀ ਗਈ ਹੈ 1T.org ਅਤੇ ਈਕੋ ਸਿੱਖ ਨੂੰ ਐਜ ਏ ਬੋਰਡ ਦੇ ਵਿੱਚ ਸਟੇਕ ਹੋਲਡਰਸ ਬਣਾਇਆ ਗਿਆ ਅੱਛਾ ਜੀ ਅਤੇ ਉਹਨਾਂ ਨੇ ਮੇਨ ਉਹਨਾਂ ਦਾ ਮਕਸਦ ਇਹੀ ਹੈ ਕਿ ਜੀ ਜਿਹੜੇ ਆਹ ਤੁਸੀਂ ਤਰੀਕੇ ਨਾਲ ਜਿਹੜੇ ਜੰਗਲ ਲਗਾ ਰਹੇ ਹੋ ਇਹ ਸਾਨੂੰ ਦੱਸੋ ਅਸੀਂ ਇਹਨੂੰ ਸਪਰੈਡ ਕਰਨਾ ਚਾਹੁੰਦੇ ਹਾਂ ਸੋ ਇਹ ਜਿਹੜਾ ਪਲਾਨ ਇਸ ਵੇਲੇ ਯੂਨਾਈਟਿਡ ਸਟੇਟਸ ਦੇ ਵਿੱਚ 1 trillion ਲਗਾਉਣੇ ਹੈ ਹਾਂਜੀ ਪਲਾਨ ਹੈ ਨਹੀਂ
क्योंकि वो जेड़ा एक रुख है इतने यूनाइटेड स्टेट्स के भी जो लाना है तो डेढ़ सौ तो ढाई सौ डॉलर का एक रुख आता बारह फुट वाला जी। तो जे तुम इतने वन ट्रिलियन ट्रीज लगाने हैं तो यू कैन जस्ट इमेजिन किन्नी कॉस्ट है तो किन्नी फंडिंग की लोड़ है। सो ये जिहड़ा असी मैथडोलॉजी इंट्रोड्यूस कर रहे हैं ये नाल एक रुख ज एक अमेरिका के कॉस्ट है पाँच सौ पचास रुख जो लगाने हों दो सौ स्क्वेयर मीटर के दस हज़ार डॉलर है। सो मैं तो इनवाइट करना चाहना भी हरेक गुरद्वारा अमेरिका दे विच जिथे भी जगह हैगी है तुसीं इह जंगल लगाओ ताकि वी कैन शो एज ए मॉडल सारी यूनाइटेड स्टेट्स नूं कि किस तरह सिख एनवायरनमेंट नूं प्रिजर्व कर रहे ने। डॉक्टर राजवन जी तुसीं गुरद्वारे दी खास करके इत्थे गल कीती राइट गिव मी एन एग्जाम्पल बिकॉज़ सिख जदों पहचान दी गल आंदी है दैट इज़ अ बिग प्रायोरिटी इस कम्यूनिटी लई कि लोकां नूं पता होए असीं कौन आ ते किन असूलां लई असीं स्टैंड करदे आ की साडी बैकग्राउंड की साडी सिक्खी हैगी राइट। इस चीज़ दे विच इस चीज़ को अगे वधाने लई तुहाडा इह मॉडल किस तरह यूज हो सकता है ना कि सिर्फ आप दी अपनी कम्यूनिटी दे विच बट बाकी कम्यूनिटीज़ नू इनवॉल्व करन लई। बिल्कुल देखो जी ए मैथडोलॉजी इह जी है असी इस तरह का सिमिलर जंगल जिन्हां नाल असी काम कर रहे हैं उन्होंने नैदरलैंड्स दे विच लगाया उन्होंने जर्मनी च लगाया उन्होंने लक्समबर्ग दे विच लगाया तुसीं मन्नोगे नहीं स्कूल्स आफ्टर स्कूल्स छोटे एलीमेंट्री स्कूल तो लैके हाई स्कूल के टीचर्स उन्होंने डेलीगेशन लैके आते हैं बच्चों को स्टडी बायोडाइवर्सिटी ये सारा। सो लोकल स्कूल और जेडे लोकल जिथे भी लगे जंगल है वो अपने आप एक एजुकेशन सेंटर बन जाता है। सो जस्ट इमेजिन करो कि जो हरेक गुरुद्वारे एक जंगल लग्या होएगा अमेरिका दे विच कैनेडा दे विच यूके दे विच हाउ इट विल ट्रांसफॉर्म फर्स्ट ऑफ ऑल द लैंड एंड सैकेंडली साड़ी जिहड़ी पी आर किन्नी होएगी सिखां बारे लोगों को पता लगेगा गुरु नानक साहब के कॉन्सैप्ट असी वर्ल्ड वाइड एडवरटाइज कर सकते हैं ये हिंग लगे ना फटकड़ी तुहाडा विन विन सिचुएशन है। एंड इट डजंट टेक अ लॉट ऑफ स्पेस $10,000 विद 200 स्क्वायर मीटर विच इज सिक्स कार पार्किंग एरिया Wow. Six car parking area. Very interesting, very interesting. Dr. Sam, and the great thing is ki asi 341 jungle Punjab ch lagaye ne te as well as sada teacher hai ga 1 million trees da asi 1 million trees ode ch likhaya hoya hai te sanu eh vi measurement pata hai vi je asi 50 saalan de vich jadon eh 1 million trees lag jaange फॉरेस्ट लग जाएंगे तो किन्नी कार्बन असी सिक्वेस्ट्रेशन करांगे ये भी साढ़े को मेजरमेंट्स ने ते होर जिहड़ी कमाल की चीज़ जिहड़ी साढ़े दर्शकों को पता लगनी चाहिए है कि अज 120 डिग्री कई थावां ते टेंपरेचर हो गया कैलिफोर्निया दे विच राइट। जदों इह तुसीं जंगल लगाने हो जंगल तो बाहर जाओगे तो यू विल फील द टेंपरेचर 100 डिग्री एंड द मोमेंट यू एंटर विच इज लाइक 10 फीट और मे बी इवन 5 फीट अवे यू हैव 85 डिग्रीज Wow. 15 degree temperature or 5 degree temperature, depending on what's happening all around, you have a significant change in the temperature, how you feel in the forest. Wow. And wow. this could be in your backyard, this could be your front That's yard, school, college, gurdwara, anywhere. This is something jo khas karke urban areas le, jo sade darshak sun rahe hai, tusi agar tuhada gurdwara ek bahut crowded shehar ch hai, si New York City to hai, sade gurdwara city de vich vi hage, utthe vi मॉडल इंप्लीमेंट हो सकता है। इतने एक और छोटी जी ब्रेक लिए रुकते हैं। आई वांट टू टॉक अबाउट एक्शन आइटम्स कि तुसी की कर सकते हो तुसी किस तरह भावे वो इको सिख दे नाल होए संस्था नाल होए या जो इना दे कुछ स्ट्रैटेजीज हन उन्हां नूं अपना के तुसी भी कुछ पॉजिटिव चेंज लैके आ सकते हो। मिलते हैं ब्रेक तो उस बार ब्रेक तो बाद एक बार फिर सारे स्वागत करते हैं। साडे नाल जुड़े हैं डॉक्टर राजवंत सिंह जी। डॉक्टर राजवंत जी ईको सिख दे किन्ने मैं कहांगी डाइवर्स इनिशिएटिव्स जिस तरह तुसी इस फॉरेस्ट की डाइवर्सिटी की गल कर रहे सी इस संस्था दे इनवायरमेंटल इनिशिएटिव्स भी उन्ने के डाइवर्स हैं। You know, I kind of want to ask you, to see break to pehle sanu dassya si itthe ek forest lawan di cost $10,000 hundi hai right for a diverse forest. Yeah. Agar ohi cheez India karni ho Punjab je karni hoye farz kar lo odi kinni ki cost hundi hai? Depend karda ji ode ch 80,000 to leke 1.25 lakh rupiya lagda hai which is about $1,400-$1,500. Wow. So $1,400-$1,500 de vich tusi ek pura forest apne pind school college jithe kite yaad de vich apne buzurg याद में उत्थे लगवा सकते हैं। और वो जो सब तो खुशी की गल है कि तुम 5,000 रुपए
ਵਿੱਚ ਇੱਕ ਬੰਦਾ ਹਾਇਰ ਕਰ ਸਕਦੇ ਹੋ ਦੋ ਤਿੰਨ ਮਹੀਨਿਆਂ ਲਈ ਚਾਰ ਮਹੀਨਿਆਂ ਲਈ ਜਿਹੜਾ ਉੱਥੇ ਸਿਰਫ ਸਵੇਰੇ ਅੱਧਾ ਘੰਟਾ ਪਾਣੀ ਦੇਵੇ ਸ਼ਾਮ ਨੂੰ ਅੱਧਾ ਘੰਟਾ ਪਾਣੀ ਦੇਵੇ ਤੁਹਾਨੂੰ ਰਿਪੋਰਟ ਦੇ ਦੇਵੇ ਅਤੇ ਥੋੜ੍ਹੀ ਜਿਹੀ ਡੀਵੀਡਿੰਗ ਕਰਨ ਦੀ ਲੋੜ ਹੈ ਬਾਕੀ ਈਕੋਸਿਕ ਦੀ ਟੀਮ ਸਾਰਾ ਕੁਛ ਉਹਨੂੰ ਗਾਈਡ ਕਰਦੀ ਹੈ ਕਿਸ ਤਰ੍ਹਾਂ ਕਰਨਾ ਸੋ ਦਿਸ ਇਜ਼ ਵਨ ਵੇ ਤੁਸੀਂ ਇੱਥੇ ਬੈਠੇ ਪੰਜਾਬ ਦੇ ਇਨਵਾਇਰਮੈਂਟ ਨੂੰ ਵਿਦ ਇਨ ਮੰਥਸ 3 months ਦੇ ਵਿੱਚ ਉਹਨੇ 25-25 ਫੁੱਟ ਹੋ ਜਾਣਾ ਵਾਓ ਸੋ ਯੂ ਕੈਨ ਪ੍ਰਿਜ਼ਰਵ ਦੀ ਜਿਹੜੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਇੱਕ ਫੋਰੈਸਟ ਲੱਗਦਾ ਉਹ ਕਿੰਨੀ ਵੱਡੀ ਥਾਂ ਤੱਕ ਜਿਹੜੀ ਸਾਰੀ ਸੋਇਲ ਹੈ ਜਿੰਨੀ ਮਿੱਟੀ ਹੈ ਉਹਨੂੰ ਹੋਰ ਉਪਜਾਊ ਬਣਾਉਂਦਾ ਐਂਡ ਐਨੀਮਲਸ ਤੁਸੀਂ ਐਨੀਮਲਸ ਦੀ ਗੱਲ ਕਰ ਰਹੇ ਸੀ ਉਹਦੇ ਨਾਲ ਫੋਰੈਸਟ ਦੇ ਲੱਗਣ ਦੇ ਨਾਲ ਐਨੀਮਲਸ ਦਾ ਕੀ ਇੰਪੈਕਟ ਹੁੰਦਾ ਕੀ ਉਹਨਾਂ ਤੇ ਇੰਪੈਕਟ ਹੁੰਦਾ ਉਹ ਤੁਸੀਂ ਬਰਡਸ ਆਉਂਦੇ ਨੇ ਉਹ ਤੇ ਸਪਰੈਡ ਜਿਹੜਾ ਸਾਰਾ ਹੈਗਾ ਉੱਥੇ ਜਿਹੜੇ ਭਮੱਕੜ ਮੱਖੀਆਂ ਅਨਗਿਣਤ ਕਿਸਮ ਦੇ ਸਮਾਲ ਕੀਟਾਣੂਆਂ ਤੋਂ ਲੈ ਕੇ ਵੱਡੇ ਤੱਕ ਯੂ ਕੈਨ ਸੀ ਦੈਮ ਔਰ ਜਿਹੜਾ ਉੱਥੋਂ ਦੀ ਮਿੱਟੀ ਨੂੰ ਤੁਸੀਂ ਲਾਓਗੇ ਨਾ ਜੀ ਜੇ ਪਾਣੀ ਨਹੀਂ ਵੀ ਦਿੱਤਾ ਤਾਂ ਵੀ ਉਹ ਮੋਇਸਟ ਹੈ ਬਿਕੋਜ਼ ਆਫ ਦ ਐਨੀਮਲਸ ਐਂਡ ਦ ਬੱਗਸ ਬਿਕੋਜ਼ ਆਫ ਦ ਬੱਗਸ ਬਿਕੋਜ਼ ਆਫ ਦ ਅਸੀਂ ਜਿਸ ਤਰ੍ਹਾਂ ਉਹ ਸਾਰੀ ਮੈਥੋਡੋਲੋਜੀ ਹੈ ਤੇ ਉਹ ਆਲੇ ਦੁਆਲੇ ਸਾਰੀ ਧਰਤੀ ਨੂੰ ਉਪਜਾਊ ਬਣਾਉਂਦੀ ਹੈ ਤੁਹਾਨੂੰ ਖਾਦ ਵੀ ਨਹੀਂ ਪਾਉਣ ਦੀ ਲੋੜ ਪੈਣੀ ਸੋ ਮੇਰਾ ਤਾਂ ਇਹ ਹੈ ਵੀ ਜੇ ਪੰਜਾਬ ਨੂੰ ਇਨਵਾਇਰਮੈਂਟਲੀ ਬਚਾਉਣਾ ਹੈ ਤੇ ਅਸੀਂ ਡਿਜ਼ਾਸਟਰ ਫੇਸ ਕਰ ਰਹੇ ਹਾਂ ਪੰਜਾਬ ਕੋਲ ਸਿਰਫ 10 ਸਾਲ ਹੈਗੇ ਨੇ ਪਾਣੀ ਬਚਾਉਣ ਲਈ ਜਾਂ ਉੱਥੋਂ ਦਾ ਸੋ ਜੇ ਉਹਨੂੰ ਰੋਕਣਾ ਤੇ ਵੀ ਆਲ ਨੀਡ ਟੂ ਸਟੈਪ ਇਨ ਐਂਡ ਆਹ ਤੁਹਾਡੇ ਕੋਲ ਹੁਣ ਮੈਥੋਡੋਲੋਜੀ ਹੈ ਕਿ ਇਹ ਸਿੱਧਾ ਤੁਸੀਂ ਸਪਾਂਸਰ ਕਰੋ ਆਪਣੇ ਪਿੰਡ ਚ ਲਵਾਓ ਡਾਕਟਰ ਸਾਹਿਬ ਆਫ ਕੋਰਸ ਕੋਈ ਵੀ ਸੰਸਥਾ ਜਦੋਂ ਕੰਮ ਕਰਦੀ ਹੈ ਫੰਡ ਰੇਜ਼ਿੰਗ ਕਰਦੀ ਹੈ ਜਾਂ ਕਿਸੇ ਵੀ ਇਨੀਸ਼ੀਏਟਿਵ ਲਈ ਲੋਕਾਂ ਤੋਂ ਸਪੋਰਟ ਲਈ ਕਹਿੰਦੀ ਹੈ ਕਿ ਸਾਨੂੰ ਸਪੋਰਟ ਕਰੋ 10 ਸਵਾਲ ਉੱਠਦੇ ਆ ਰਾਈਟ ਤੁਸੀਂ ਇਹਦੇ ਤੇ ਕੀ ਕਹਿਣਾ ਚਾਹੁੰਦੇ ਹੋ ਬਿਲਕੁਲ ਇਹ ਸਾਡਾ ਟ੍ਰਾਂਸਪੇਰੈਂਟ ਹੈ ਜੀ ਸਾਡਾ ਬੋਰਡ USA ਦਾ ਵੱਖਰਾ ਕੈਨੇਡਾ ਦਾ ਵੱਖਰਾ ਬੋਰਡ ਹੈ UK ਦਾ ਵੱਖਰਾ ਬੋਰਡ ਹੈ ਇੰਡੀਆ ਦਾ ਵੱਖਰਾ ਬੋਰਡ ਹੈ ਉੱਥੇ ਵੀ ਆਰ ਰਜਿਸਟਰਡ ਚੈਰਿਟੀ ਹਰ ਸਾਲ ਉੱਥੇ ਅਸੀਂ ਪੂਰੇ ਜਿਹੜੇ ਪੈਸੇ ਦੇ ਜਿਹੜਾ ਹਿਸਾਬ ਕਿਤਾਬ ਸਾਨੂੰ ਸਬਮਿਟ ਕਰਨਾ ਪੈਂਦਾ ਤਾਂ ਸਾਨੂੰ ATG ਮਿਲਿਆ ਹੋਇਆ ਵਿਚ ਇਜ਼ ਨੋਨ ਪ੍ਰੋਫਿਟ ਸਟੈਟਸ ਇਨ ਇੰਡੀਆ ਸਿਮਿਲਰਲੀ ਯੂਨਾਈਟਿਡ ਸਟੇਟਸ ਸਿਮਿਲਰ ਨੋਨ ਜਿਹੜੀ ਯੂਨਾਈਟਿਡ ਸਟੇਟਸ ਦੀ ਈਕੋਸਿਕ ਹੈ ਉਹ ਫੰਡਿੰਗ ਮੇਨਲੀ ਕਰਦੀ ਹੈ ਈਕੋਸਿਕ ਇੰਡੀਆ ਨੂੰ ਅਤੇ ਅਸੀਂ ਸਾਰਾ ਪੂਰਾ ਟ੍ਰਾਂਸਪੇਰੈਂਟ ਸਿਸਟਮ ਹੈ ਟ੍ਰੈਜਰ ਇਜ਼ ਫੋਰ ਯੂ ਨੋ ਆਲ ਵੀ ਹੈਵ ਏ ਓਵਰਵੈਲਮਿੰਗ ਜਿਹੜੀ ਲੀਡਰਸ਼ਿਪ ਹੈ ਵੁਮਨ ਦੇ ਹੱਥ 'ਚ ਹੈ ਸਾਡੀ ਇੱਥੋਂ ਦੀ ਅਮੈਰੀਕਾ ਦੀ ਪ੍ਰੈਜ਼ੀਡੈਂਟ ਵੀ ਵੁਮਨ ਹੈ ਡਾਕਟਰ ਗੁਣਪ੍ਰੀਤ ਕੌਰ ਸਾਡੀ ਇੰਡੀਆ ਦੀ ਪ੍ਰੈਜ਼ੀਡੈਂਟ ਵੀ ਡਾਕਟਰ ਸੁਪ੍ਰੀਤ ਕੌਰ ਹੈ PhD ਵੈਰੀ ਅਕੰਪਲਿਸ਼ਡ ਲੇਡੀ ਸੋ ਟ੍ਰਾਂਸਪੇਰੈਂਸੀ ਹੈ ਅਤੇ ਤੀਜੀ ਗੱਲ ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਇਹ ਕੰਮ ਫਰੀ ਨਹੀਂ ਕਰਦੇ ਅਸੀਂ ਕਹਿੰਦੇ ਹਾਂ ਕਿ ਹਰੇਕ ਲੋਕਲ ਲੈਵਲ ਦੇ ਉੱਤੇ ਜਾਂ ਸੰਬਡੀ ਨੀਡਸ ਟੂ ਇਨਵੈਸਟ ਮਨੀ ਦਿਸ ਇਜ਼ ਐਨ ਇਨਵੈਸਟਮੈਂਟ ਫੋਰ ਫਿਊਚਰ ਫੋਰ ਯੂਅਰ ਕਮਿੰਗ ਜਨਰੇਸ਼ਨ ਅਤੇ ਇਹ ਵੀ ਮੈਂ ਕਹਿ ਦੇਵਾਂ ਕਿ ਲੋਕ ਕਹਿੰਦੇ ਲਓ ਜੀ ਪੰਜਾਬ 'ਚ ਕੀ ਕਰਨੇ ਜੀ ਇੱਥੇ ਕੰਮ ਕਰੀਏ ਇਟਸ ਦ ਹੋਲ ਵਰਲਡ ਹੈਜ਼ ਬਿਕਮ ਇੰਟਰਡਿਪੈਂਡੈਂਟ ਜੋ ਅੱਜ ਬ੍ਰਾਜ਼ੀਲ 'ਚ ਹੋ ਰਿਹਾ ਜੇ ਉੱਥੇ ਰੇਨ ਫੋਰੈਸਟ ਤਬਾਹ ਕਰ ਰਹੇ ਨੇ ਦੈਟ ਇਜ਼ ਦ ਲੰਗਸ ਆਫ ਦ ਇੰਟਾਇਰ ਪਲੈਨਟ ਉਹ ਵਾਟਰ ਸਾਰੇ ਹਵਾ ਨੇ ਸਰਕੂਲੇਟ ਕਰਨਾ ਕੈਲੀਫੋਰਨੀਆ ਦੇ ਵਿੱਚ ਅੱਗਾਂ ਲੱਗੀਆਂ ਨੇ ਤੇ ਵਾਸ਼ਿੰਗਟਨ ਦੇ ਵਿੱਚ ਅਸੀਂ ਏਅਰ ਪੋਲਿਊਸ਼ਨ ਹੋਈ ਹੈ ਜੋ ਕੁਛ ਵੀ ਇੰਡੀਆ 'ਚ ਜੇ ਅਸੀਂ ਕਰ ਰਹੇ ਹਾਂ ਇੰਡੀਆ ਨੇ ਵੀ ਤਬਾਹ ਸਾਡਾ ਪੰਜਾਬ ਤਬਾਹ ਹੋ ਰਿਹਾ ਜੇ ਅਸੀਂ ਉਹਨੂੰ ਬਚਾਉਣਾ ਸਾਨੂੰ ਆਪ ਐਕਸ਼ਨ ਲੈਣ ਦੇ ਡਾਕਟਰ ਸਾਹਿਬ ਅਨਫੋਰਚੁਨੇਟਲੀ ਸਮਾਂ ਅੱਜ ਸਾਨੂੰ ਜ਼ਿਆਦਾ ਇਜਾਜ਼ਤ ਨਹੀਂ ਦਿੰਦਾ ਜਾਂਦੇ ਮੈਂ ਤੁਹਾਡੇ ਤੋਂ ਸਿਰਫ ਇਹ ਪੁੱਛਣਾ ਚਾਹੁੰਦੀ ਕਾਲ ਟੂ ਐਕਸ਼ਨ ਬਟ ਆਲਸੋ ਆਲਰੇਡੀ ਕੁਛ ਨੌਜਵਾਨ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਕੌਜ਼ ਦੇ ਨਾਲ ਜੁੜੇ ਹੋਏ ਆ ਇੱਕ ਐਗਜ਼ਾਮਪਲ ਤੁਸੀਂ ਸਾਡੇ ਨਾਲ ਪਹਿਲੇ ਸ਼ੇਅਰ ਕੀਤੀ ਸੀ ਇਹਦੇ ਬਾਰੇ ਸਾਨੂੰ ਦੱਸੋ ਹਾਂਜੀ ਅਸੀਂ ਇਸ ਵੇਲੇ ਤਕਰੀਬਨ 75 ਫੋਰੈਸਟ ਮੇਕਰਸ ਨੂੰ ਟ੍ਰੇਨਿੰਗ ਦਿੱਤੀ ਹੈ ਤੁਸੀਂ ਜਾਣ ਕੇ ਤੁਹਾਨੂੰ ਖੁਸ਼ੀ ਹੋਊਗੀ ਕਿ ਇੱਕ ਜਦੋਂ ਫੋਰੈਸਟ ਲੱਗਦਾ ਹੈ ਤਾਂ 32 ਘਰਾਂ ਦੀ ਰੋਟੀ ਚੱਲਦੀ ਉਹਦੇ ਨਾਲ ਵਾਓ ਔਰ ਉਹਦੇ 'ਚ ਨੌਜਵਾਨ ਜਿਹੜੇ ਅਸੀਂ ਰੱਖੇ ਹੋਏ ਨੇ ਔਨ ਪੇ ਰੋਲ ਉਹਨਾਂ ਨੂੰ ਪਰ ਡੇ ਦਾ ਜਿਹੜਾ ਉਹਨਾਂ ਨੂੰ ਭੱਤਾ ਮਿਲਦਾ ਹਾਂਜੀ ਤਾਂ ਕਿ ਸੋ ਇਟਸ ਪ੍ਰੋਵਾਈਡਿੰਗ ਇੰਪਲੋਇਮੈਂਟ ਜਿਹੜਾ ਅਸੀਂ ਸਾਰਾ ਸਮਾਨ ਖਰੀਦਦੇ ਹਾਂ ਉਹ ਸਾਰਾ ਉਹਦਾ ਹਿਸਾਬ ਹੁੰਦਾ ਸਾਰਾ ਕੁਛ ਅਸੀਂ ਟ੍ਰਾਂਸਪੇਰੈਂਟ ਪ੍ਰੈਜ਼ੈਂਟ ਕਰਦੇ ਯੈਸ ਇਹ ਨੌਜਵਾਨ ਕਪਲ ਹੈ ਲੋਇਰਸ ਨੇ ਫਰੋਮ ਚੰਡੀਗੜ੍ਹ ਦੇ ਡਿਸਾਈਡਡ ਕਿ ਅਸੀਂ ਆਪਣੀ ਮੈਰਿਜ ਰਿਸੈਪਸ਼ਨ ਨਹੀਂ ਕਰਨੀ ਅਸੀਂ ਇੱਕ ਫੋਰੈਸਟ ਲਗਾਉਣਾ ਅਤੇ ਉੱਥੇ ਉਹਨਾਂ ਨੇ ਜਿਹੜੇ ਜੰਜ ਵਾਲੇ ਸਾਰੇ ਆਪਣੇ ਕੁੜੀ ਵਾਲੇ ਪਾਸਿਓਂ ਅਤੇ ਮੁੰਡੇ ਵਾਲੇ ਪਾਸਿਓਂ ਨੇ ਉੱਥੇ ਆ ਕੇ ਅਰਦਾਸ ਕੀਤੀ ਉੱਥੇ ਮਿਲਣੀ ਹੋਈ ਉੱਥੇ ਉਹਨਾਂ ਨੇ ਸਾਰਿਆਂ ਨੇ ਉਹ ਜਿਹੜਾ ਫੋਰੈਸਟ ਲਗਾ ਕੇ ਫਿਰ ਆਨੰਦ ਕਾਰਜ ਹੋਏ ਉਹ ਆਪਣੇ ਆਪ 'ਚ ਇੱਕ ਅਮੇਜ਼ਿੰਗ ਐਗਜ਼ਾਮਪਲ ਹੈ ਕਿ ਫੋਰੈਸਟ ਲਗਾ ਕੇ ਆਪਣੇ ਉਹਨਾਂ ਨੇ ਵਿਆਹ ਨੂੰ ਸੈਲੀਬ੍ਰੇਟ ਐਜ਼ ਅਪੋਜ਼ ਟੂ ਕਿ ਤੁਸੀਂ ਵਿਆਹ 'ਤੇ ਕਿੰਨਾ ਖਰਚਾ ਕਰਦੇ ਹੋ ਇੱਕ ਦਿਨ ਦੀ
ਸੈਲੀਬ੍ਰੇਸ਼ਨ ਲਈ ਵਿਚ ਇਜ਼ ਫਾਈਨ ਬਟ ਇਹਨਾਂ ਨੇ ਕਿੰਨੀ ਜਨਰੇਸ਼ਨਸ ਲਈ ਕੁਝ ਗਿਫਟ ਦਿੱਤਾ ਬਿਲਕੁਲ ਡਾਕਟਰ ਸਾਹਿਬ ਜਾਂਦੇ ਜਾਂਦੇ ਕੀ ਕਾਲ ਟੂ ਐਕਸ਼ਨ ਹੈ ਭਾਵੇਂ ਸਾਡੇ ਵਿਊਅਰਸ ਜੋ ਨੌਜਵਾਨ ਵੇਖ ਰਹੇ ਬਜ਼ੁਰਗ ਵੇਖ ਰਹੇ ਕੀ ਕਹਿਣਾ ਚਾਹੋਗੇ ਤੁਸੀਂ ਸਾਰਿਆਂ ਨੂੰ ਕਿ ਕਿਸ ਤਰ੍ਹਾਂ ਉਹਨਾਂ ਨੂੰ ਇਨਵੋਲਵ ਤੇ ਐਕਟੀਵੇਟ ਹੋਣਾ ਚਾਹੀਦਾ ਇਸ ਪਾਸੇ ਮੈਂ ਬੇਨਤੀ ਕਰਾਂਗਾ ਕਿ ਆਪਣੇ ਗੁਰਦੁਆਰਿਆਂ ਨੂੰ ਅਸੀਂ ਆਡਿਟ ਕਰੀਏ ਦੇਖੀਏ ਹਾਓ ਵੀ ਕੈਨ ਮੇਕ ਦਮ ਮੋਰ ਈਕੋ ਫਰੈਂਡਲੀ ਗ੍ਰੀਨ ਇਨ ਆਲ ਐਸਪੈਕਟ ਐਨਰਜੀ ਯੂਸੇਜ ਵਾਟਰ ਸੇਵਿੰਗ ਵਾਟਰ ਹਾਰਵੈਸਟਿੰਗ ਹੈ ਕਿ ਨਹੀਂ ਕੰਪੋਸਟਿੰਗ ਹੈ ਕਿ ਨਹੀਂ ਇਹ ਆਪਣੇ ਗੁਰਦੁਆਰਿਆਂ ਤੋਂ ਸ਼ੁਰੂ ਕਰੀਏ ਨੇਬਰਹੁੱਡ ਨੂੰ ਇਨਵਾਈਟ ਕਰੀਏ ਤੁਸੀਂ ਉੱਥੇ ਫਾਰਮਰ ਦੇ ਨਾਲ ਟਾਈ ਅਪ ਕਰਕੇ ਉੱਥੇ ਫਾਰਮਰ ਨੂੰ ਕਹੋਗੇ ਆਪਣੀ ਦਾਲ ਸਬਜ਼ੀਆਂ ਉੱਥੇ ਆ ਕੇ ਵੇਚ ਜਿਹੜੀ ਕਿ ਔਰਗੈਨਿਕ ਹੋਵੇ ਸੰਗਤ ਨੂੰ ਵੀ ਫਾਇਦਾ ਗੁਰਦੁਆਰਿਆਂ ਨੂੰ ਵੀ ਫਾਇਦਾ ਅਤੇ ਆਪਣਾ ਜਿਹੜਾ ਧਰਤੀ ਨੂੰ ਵੀ ਫਾਇਦਾ ਉਹ ਫਾਰਮਰ ਦਾ ਵੀ ਫਾਇਦਾ ਇਹ ਤੁਸੀਂ ਪੰਜਾਬ 'ਚ ਵੀ ਕਰ ਸਕਦੇ ਹੋ ਇੱਥੇ ਵੀ ਕਰ ਸਕਦੇ ਹੋ ਇਹਦੇ ਨਾਲ ਦੀ ਨਾਲ ਮੈਂ ਚਾਹਾਂਗਾ ਕਿ ਅਸੀਂ ਬੱਚਿਆਂ ਨੂੰ ਹੁਣੇ ਤੋਂ ਟ੍ਰੇਨਿੰਗ ਦੇਣੀ ਸ਼ੁਰੂ ਕਰੀਏ ਜਦੋਂ ਤੁਸੀਂ ਪੰਜਾਬ ਜਾਂਦੇ ਹੋ ਟੇਕ ਦੈਮ ਟੂ ਗੁਰੂ ਨਾਨਕ ਸੈਕਰਡ ਫੋਰੈਸਟ ਸ਼ੋ ਦੈਮ ਅਸੀਂ ਇੱਕ ਗੁਰੂ ਨਾਨਕ ਬਾਗ ਬਣਾਇਆ ਜੀ ਉਹਦੇ ਵਿੱਚ ਕਿਸ ਤਰ੍ਹਾਂ ਦੇ ਤੁਸੀਂ ਦਰਖਤ ਲਵਾਏ ਅਸੀਂ ਮੋਗੇ ਦੇ ਵਿੱਚ ਇਹ ਲਗਾਇਆ ਜੀ ਪੱਤੋ ਹੀਰਾ ਸਿੰਘ ਪਿੰਡ ਹੈਗਾ ਉੱਥੇ ਗੁਰੂ ਨਾਨਕ ਸਾਹਿਬ ਵੀ ਗਏ ਨੇ ਗੁਰੂ ਤੇਗ ਬਹਾਦਰ ਸਾਹਿਬ ਵੀ ਗਏ ਨੇ ਇਹ 5 ਏਕੜ ਦੇ ਵਿੱਚ ਜ਼ਮੀਨ ਸਾਨੂੰ ਪਿੰਡ ਵਾਲਿਆਂ ਨੇ ਦਿੱਤੀ ਅਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਜਿਹੜਾ ਸ਼ਰਬ ਕੋਈ ਬੁਸ਼ ਕੋਈ ਪੇੜ ਕੋਈ ਦਰਖਤ ਕੋਈ ਐਨੀਥਿੰਗ ਮੈਂਸ਼ਨ ਅਬਾਊਟ ਐਨੀ ਵੈਜੀਟੇਸ਼ਨ ਈਵਨ ਕਣਕ ਤੱਕ ਤੋਂ ਲੈ ਕੇ ਸਾਰੀਆਂ ਜਿਹੜੀਆਂ ਫਸਲਾਂ ਮੈਂਸ਼ਨ ਕੀਤੀਆਂ ਉਹ ਸਾਰਾ ਇਸ 5 ਏਕੜ ਦੇ ਵਿੱਚ ਲਗਾਇਆ ਅਸੀਂ ਉਹ ਕੰਪਲੀਟ ਕਰਨ ਜਾ ਰਹੇ ਹਾਂ ਹਰੇਕ ਪੌਦੇ ਦੇ ਨਾਲ ਗੁਰਬਾਣੀ ਦੀ ਤੁੱਕ ਲੱਗੀ ਹੋਈ ਹੈ ਉਹਦਾ ਪੱਥਰ ਬਣਿਆ ਹੋਇਆ ਉਹਦੇ ਵਿੱਚ ਅਸੀਂ ਪੂਰਾ ਉਹਦਾ ਡਿਸਕ੍ਰਿਪਸ਼ਨ ਦਿੱਤੀ ਹੈ ਕੌਣ ਰੁੱਖ ਹੈ ਕਿੱਥੇ ਕਿਹੜੀ ਤੁੱਕ ਹੈ ਗੁਰਬਾਣੀ ਦੀ ਸੋ ਇਟ ਵਿਲ ਬੀ ਦੀ ਲੈਬੋਰਟਰੀ ਟੂ ਲਰਨ ਅਬਾਊਟ ਸਿੱਖਿਜ਼ਮ ਦਾ ਸਿੱਖ ਧਰਮ ਦਾ ਇਨਵਾਇਰਮੈਂਟ ਦੇ ਨਾਲ ਕੀ ਸੰਬੰਧ ਹੈ ਅਤੇ ਸਾਡੇ ਗੁਰੂਆਂ ਨੇ ਕੀ ਉਪਦੇਸ਼ ਦਿੱਤਾ ਇੱਕੋ ਥਾਂ ਦੇ ਉੱਤੇ ਦਿਸ ਵਿਲ ਬੀ ਦਾ ਪ੍ਰਾਈਮ ਐਗਜ਼ਾਮਪਲ ਵੀ ਵਿਲ ਸ਼ੋਅ ਟੂ ਦਾ ਵਰਲਡ ਵਾਂਸ ਇਟ ਇਜ਼ ਇਨੋਗਰੇਟਡ ਐਂਡ ਸਾਰੇ ਲੋਕ ਇੱਥੇ ਦੁਨੀਆ ਭਰ ਤੋਂ ਉੱਥੇ ਜਾ ਸਕਦੇ ਯੂ ਨੋ ਵਾਂਸ ਅਗੇਨ ਇਸ ਟੌਪਿਕ ਤੇ ਜਿੰਨੀ ਮਰਜ਼ੀ ਸਾਡੇ ਤੋਂ ਗੱਲ ਕਰਾ ਲਓ ਤੁਹਾਨੂੰ ਸਾਰਿਆਂ ਨੂੰ ਪਤਾ ਇਜ਼ ਵਨ ਆਫ ਮਾਈ ਫੇਵਰਿਟ ਟੌਪਿਕਸ ਬਟ ਇੱਥੇ ਸਾਨੂੰ ਪ੍ਰੋਗਰਾਮ ਦੀ ਸਮਾਪਤੀ ਕਰਨੀ ਪੈ ਰਹੀ ਹੈ ਬਾਣੀ ਦੇ ਨਾਲ ਆਪਾਂ ਸ਼ੁਰੂਆਤ ਕੀਤੀ ਸੀ ਇਸ ਪ੍ਰੋਗਰਾਮ ਦੀ ਤੇ ਬਾਣੀ ਦੇ ਨਾਲ ਹੀ ਸਮਾਪਤੀ ਕਰਦੇ ਹਾਂ ਡਾਕਟਰ ਰਾਜਵੰਤ ਸਿੰਘ ਜੀ ਥੈਂਕ ਯੂ ਸੋ ਮੱਚ ਇਸ ਸੰਸਥਾ ਦਾ ਜੋ ਕੰਮ ਹੋ ਰਿਹਾ ਉਹਦੀ ਜਾਣਕਾਰੀ ਸਾਡੇ ਨਾਲ ਸ਼ੇਅਰ ਕਰਨ ਲਈ ਇਹਦੀ ਸ਼ੁਰੂਆਤ ਕਰਨ ਲਈ ਇੱਕੋ ਸਿੱਖ ਸੰਸਥਾ ਦਾ ਨਾਂ ਹੈ ਅਤੇ ਜ਼ਰੂਰ ਇਹਦੇ ਬਾਰੇ ਤੁਸੀਂ ਦੇਖੋ ਸਮਝੋ ਅਤੇ ਜੁੜੋ ਭਾਵੇਂ ਕਿਸੇ ਵੀ ਹੱਦ ਤੱਕ ਇਨਵਾਇਰਮੈਂਟ ਦੇ ਕੁਛ ਕਾਜ਼ਿਜ਼ ਲਈ ਕੁਛ ਨਾ ਕੁਛ ਕਰੋ ਇਹਦੇ ਨਾਲ ਇਹ ਪ੍ਰੋਗਰਾਮ ਦੀ ਸਮਾਪਤੀ ਕਰਦੇ ਥੈਂਕ ਯੂ ਸੋ ਮੱਚ ਤੁਸੀਂ ਸਾਡੇ ਨਾਲ ਜੁੜੇ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ